ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। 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 ਜੋ ਕਰ ਸੂਰਜ ਨਿਕਲਿਆ, ਜੋ ਕਰ ਸੂਰਜ ਨਿਕਲਿਆ, ਤਾਰ ਛਪੇ ਅੰਧੇਰ ਪਲੋਆ। ਤਾਰ ਛਪੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। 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 ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨ ਤੀਰ ਤਿਰੋਆ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨ ਤੀਰ ਤਰੋਆ। ਜਿੱਥੇ ਬਾਬਾ ਪੈਰ ਧਰ, ਪੂਜਾ ਆਸਣ ਥਾਪਣ ਸੋਆ। ਪੂਜਾ ਆਸਣ ਥਾਪਣ ਸੋਆ। ਪੂਜਾ ਆਸਣ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਮਿੱਟੀ ਧੁੰਦ ਜਗ ਚਾਨਣ ਹੋਆ। ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇ ਜੇ ਕੋਆ। ਘਰ ਘਰ ਅੰਦਰ ਧਰਮ ਸਾਧ, ਘਰ ਘਰ ਅੰਦਰ ਹੋਵੇ ਕੀਰਤਨ ਸਦਾ ਵਸੋਆ। ਹੋਵੇ ਕੀਰਤਨ ਸਦਾ ਵਸੋਆ। ਹੋਵੇ ਕੀਰਤਨ ਸਦਾ ਵਿਸੋਆ। ਹੋਵੇ ਕੀਰਤਨ ਸਦਾ ਵਿਸੋਆ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਬਾਬੇ ਤਾਰੇ ਚਾਰ ਜਗ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, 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 ਮਿੱਟੀ ਧੁੰਦ ਜਗ ਚਾਨਣ ਹੋਆ। ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਵਿਰਾਜਮਾਨ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹੋ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦੇ ਵਿਸ਼ੇਸ਼ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਜਦੋਂ ਇਸ ਦੁਨੀਆ ਤੇ ਜ਼ਬਰ ਜ਼ੁਲਮ ਬੜੇ ਜ਼ੋਰਾਂ ਤੇ ਛਾਇਆ ਹੋਇਆ ਸੀ, ਉਦੋਂ ਗੁਰੂ ਨਾਨਕ ਪਾਤਸ਼ਾਹ ਨੇ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਪਿਤਾ ਕਲਿਆਣ ਦਾਸ ਜੀ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਜਨਮ ਲਿਆ ਔਰ ਉਹਨਾਂ ਹਕੂਮਤਾਂ ਅੱਗੇ ਡਟ ਕੇ ਖੜੇ ਹੋ ਗਏ। ਬਾਬਰ ਨੂੰ ਜਾਬਰ ਕਹਿਣ ਦੀ ਜਿਹੜੀ ਪਾਵਰ ਹੈ ਉਹ ਆਪਣੇ ਮਨ ਦੇ ਅੰਦਰ ਰੱਖੀ। ਹੱਕ ਸੱਚ ਦੀ ਲੜਾਈ, ਹੱਕ ਸੱਚ ਦਾ ਪਹਿਰਾ, ਕਿਸੇ ਤੋਂ ਵੀ ਕੋਈ ਭੈ ਕੋਈ ਡਰ ਨਹੀਂ ਸੀ, ਕਿਉਂਕਿ ਉਹ ਆਪ ਰੱਬੀ ਰੂਪ ਗੁਰੂ ਆਪ ਇਹੋ ਜਿਹੇ ਪੀਰ ਪੈਗੰਬਰਾਂ ਨੂੰ ਧਰਤੀ ਤੇ ਉਦੋਂ ਭੇਜਦਾ ਹੈ ਜਦੋਂ ਜ਼ਬਰ ਜ਼ੁਲਮ ਪੂਰਾ ਸਿਖਰਾਂ ਤੇ ਛਾਇਆ ਹੁੰਦਾ ਹੈ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਰ ਪੱਖੋਂ ਦੁਨੀਆ ਨੂੰ ਸੁਚੇਤ ਕਰ ਦਿੱਤਾ। ਪੰਡਤਾਂ ਨੂੰ ਕਹਿ ਦਿੱਤਾ ਕਿ ਪੰਡਤ ਕਿਸ ਤਰ੍ਹਾਂ ਬਣੀਦਾ, ਮੁਸਲਮਾਨਾਂ ਨੂੰ ਕਹਿ ਦਿੱਤਾ ਕਿ ਮੁਸਲਮਾਨ ਸੱਚਾ ਕਿਸ ਤਰੀਕੇ ਨਾਲ ਬਣਨਾ ਹੈ। ਸਿੱਖਾਂ ਨੂੰ ਵੀ ਪ੍ਰੇਰਣਾ ਦਿੱਤੀ ਕਿ ਗੁਰੂ ਦੇ ਲੜ, ਹੱਕ ਸੱਚ ਦੀ ਲੜਾਈ ਕਿਸ ਤਰੀਕੇ ਨਾਲ ਕਰਨੀ ਹੈ। ਅਸੀਂ ਉਹਨਾਂ ਪੀਰ ਪੈਗੰਬਰਾਂ ਦੀ ਯਾਦ, ਉਹਨਾਂ ਨੂੰ ਤਾਂ ਆਪਾਂ ਯਾਦ ਕਰਦੇ ਹਾਂ, ਉਹਨਾਂ ਦੇ ਪ੍ਰਕਾਸ਼ ਪੁਰਬ ਤਾਂ ਮਨਾਉਂਦੇ ਹਾਂ, ਉਹਨਾਂ ਨੇ ਸਾਨੂੰ ਗੁਰੂ ਦੇ ਨਾਲ ਜੋੜਿਆ ਹੈ।
जितने भी होर पीर पैगंबर आए ने अपने अपने धर्म नूं मुबारक ने, पर किथे ना किथे उन्होंने अपनी भी जिहड़ी पूजा करवाई है। असल दे विच साडे गुरुआं नूं ताईं नमस्कार हुंदी है। हर धर्म करदा है, कल्ले सिख नहीं, हर धर्म साडे गुरुआं नूं नमस्कार करदा है, क्योंकि उन्होंने सांझीवालता की गल की है, मनुखता की गल की है। सो क्यों मंदा आखी है जित जम्मै राजान, किसी की हिम्मत नहीं सी गल करन दी। हर तरीके दे नाल गुरु ने सानू पहरा दिता, सानू समझाया, सानू सुचेत किया, सानू हलूणा दे दे के सानू विल पावर बनाया भी सिख ऐसा है, हर तरीके दे नाल तुसी अपनी आवाज़ जिहड़ी वो चक सकते हो। तुसी सेवा सिमरन भी कर सकते हो। ये जरूरी नहीं भी जंगलों च तुसी घर बार छड्ड के तुसी नाम जपो या इस तरीके का कोई पखंड करो। सिद्धा नूं भी उन्होंने समझाया भी ये लोड़ नहीं है। परिवार दे विच रह के, गृहस्थ दे विच रह करके भी ये अवस्था प्राप्त की जा सकती है। उस अकाल पुरख दा हमेशा अपने मन दे अंदर भै अदब डर रखो, किसी नाल गलत ना होवे, किसी नाल गलत ना कर सकी। ऐसे साडे महान गुरु ने जिन्हां दा आपां प्रकाश पुरब मना रहे हैं। और वाकई थोड़े दिन पहला सानू मैसेज जिस तरीके नाल मिलिया है, साडियां जमीरां मर गईयां ने, सानू जागना पैना है। गुरु घरां दे विच की हो रहा है, किस किस तरीके नाल लोग साडे अंदर आके सानू छुरे मार रहे हैं, सानू सुचेत होना पैना। इस करके बाणी दे नाल जुड़ो, सिੱਖੀ दे नाल जुड़ो, सिੱਖੀ नाल प्यार करो। उस अकाल पुरख ने रहमत करनी है। कोई जरूरी नहीं कि किसी के केस कतल किए हुए ने या किसी का दाड़ा कट्टिया होया है वो सिੱਖੀ नाल नहीं जुड़ सकता। कोई पता नहीं गुरु की कदों कृपा हो जाए। अपना मन बनाओ, मन बनाओ, बाणी पढ़ो। गुरु नानक पातशाह सानू की उपदेश दे रहे ने। गुरु ग्रंथ साहिब जी महाराज हाजर नाजर ने। हर क्वेश्चन का आंसर सानू गुरु तो मिलेगा। होर आपां चीज़ां खोलनियां होण हमेशा नैट ते सर्च मारदे हैं, फटाफट कढ़ लैंदे हैं। गुरबाणी क्यों नहीं पढ़ते, गुरबाणी का सर्च क्यों नहीं मारते? इस करके सुचेत होइए। अपने नौजवान बच्चे उन्होंने भी आप इस पासे जोड़िए, ताइयों साडे गुरपुरब मनाए हुए सफल ने। सतगुरु जी रहमत करन, सानू सारियां नू समत बख्शिश करन, असी गुरु की आशा मुताबक अपना जो जीवन व्यतीत कर सकी। आओ पावन शब्द पढ़ के समाप्ति करांगे जी। कल तारन गुरु नानक आया, कल तारन गुरु नानक आया, गुरु नानक आया, गुरु नानक आया, गुरु नानक आया, गुरु नानक आया। कल तारन गुरु नानक आया, कल तारन गुरु नानक आया, गुरु नानक आया, गुरु नानक आया, गुरु नानक आया, गुरु नानक आया। सुनी पुकार दातार प्रभ, गुरु नानक जग माहे पठाया। सुनी पुकार दातार प्रभ, गुरु नानक जग माहे पठाया।
ਸਿੱਖਾਂ ਪਿਲਾਇਆ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲ ਯੁਗ ਅੰਦਰ ਇੱਕ ਦਿਖਾਇਆ। ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਰਾਣਾ ਰੰਗ ਬਰਾਬਰੀ, ਪੈਰੀ ਪਵਣਾ ਜਗ ਵਰਤਾਇਆ। ਉਲਟਾ ਖੇਲ ਪਿਰੰਦਾ, ਪੈਰਾਂ ਉੱਪਰ ਸੀਸ ਨਿਵਾਇਆ। ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, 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 ਗੁਰੂ ਨਾਨਕ ਆਇਆ। ਇੱਕ ਵਾਰੀ ਸਾਰੇ ਕਰੋ ਕਿਰਪਾ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਜਦੋਂ ਤੱਕ ਗੱਜ ਕੇ ਸਾਰਿਆਂ ਨੇ ਨਹੀਂ ਬੋਲਣਾ, ਮੈਂ ਸਮਾਪਤੀ ਨਹੀਂ ਕਰਨੀ, ਇਦਾਂ ਲੱਗੇ ਰਹਿਣਾ ਲਗਾਤਾਰ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਕਰੋ ਕਿਰਪਾ ਸਾਰੇ। ਗੁਰੂ ਨਾਨਕ ਆਇਆ। ਭਾਈ ਸਾਹਿਬ ਨੇ ਨਾ, ਮਨਪ੍ਰੀਤ ਸਿੰਘ ਕਾਨਪੁਰੀ ਨੇ ਭਾਵੁਕ ਹੋ ਕੇ ਬੜੇ ਬਿਆਨ ਦਿੱਤੇ ਜਦੋਂ ਇੰਦੌਰ ਵਿਖੇ ਸਮਾਗਮ ਦੇ ਵਿੱਚ। ਕਹਿੰਦੇ ਮਾਂ ਦੀ ਦਾਲ ਖਾ ਕੇ ਤੁਸੀਂ ਮਾਂ ਵਰਗੀ ਬੱਤ ਹੋ ਗਈ ਹੈ। ਉਹ ਗੱਲ ਉਹ ਵਾਕਈ ਕਿੱਥੇ ਨਾ ਕਿੱਥੇ, ਪਹਿਲਾਂ ਤਾਂ ਮੈਂ ਸੋਚਦਾ ਵੀ ਕਿੱਦਾਂ ਬੋਲ ਰਹੇ ਭਾਈ ਸਾਹਿਬ, ਪਰ ਕਿੱਥੇ ਨਾ ਕਿੱਥੇ ਸੱਚ ਹੈ। ਅਸੀਂ ਲੰਗਰ ਖਾਣ ਜੋਗੇ ਰਹਿ ਗਏ। ਸਾਡੀ ਜਿਹੜੀ ਕੌਮ ਹੈ ਉਹ ਵਾਕਈ 'ਚ ਲੰਗਰ ਲਾਣ ਜੋਗੀ ਔਰ ਲੰਗਰ ਖਾਣ ਜੋਗੀ ਰਹਿ ਗਈ। ਜਦੋਂ ਗੁਰੂ ਦੀ ਗੱਲ ਕਰਨੀ ਹੋਵੇ, ਚੰਗੇ ਪਾਸੇ ਤੁਰਨਾ ਹੋਵੇ, 100 ਵਾਰੀ ਸੋਚਦੇ ਹਾਂ ਅਸੀਂ। ਜਦੋਂ ਕੀਰਤਨ ਦੀ ਆਰੰਭਤਾ ਹੋਈ ਹੈ ਨਾ, ਘੱਟੋ ਘੱਟ 10-15 ਜੀਵ ਹੋਣੇ ਜਿਹੜੇ ਦੀਵਾਨ ਦੇ ਵਿੱਚ ਬੈਠੇ ਸੀ। ਆਵਾਜ਼ਾਂ ਮਾਰ-ਮਾਰ ਬੁਲਾਏ ਨੇ ਵੀ ਪਕੌੜੇ ਛੱਡੋ, ਆਓ ਅੰਦਰ ਆਓ। ਸੋ ਹੱਥ ਜੋੜ ਕੇ ਬੇਨਤੀ ਹੈ, 36 ਪ੍ਰਕਾਰ ਦੇ ਭੋਜਨ, ਕਿਸ ਚੀਜ਼ ਦੀ ਕਮੀ ਹੈ ਕੋਈ ਆਪਾਂ ਨੂੰ? ਇਹਨਾਂ ਕੰਟਰੀਆਂ ਦੇ ਵਿੱਚ ਬੈਠੇ ਆ, ਹਰ ਚੀਜ਼ ਗੁਰੂ ਨੇ ਦਿੱਤੀ ਹੈ। ਆਪਣੇ ਘਰ ਆਪਾਂ ਹਰ ਚੀਜ਼ ਬਣਾ ਕੇ ਖਾ ਸਕਦੇ ਹਾਂ ਨਾ। ਖਾਓ, ਤੁਹਾਨੂੰ ਮਨਾਹੀ ਨਹੀਂ ਹੈ, ਪਰ ਜਲਦੀ ਜਲਦੀ ਖਾ ਕੇ ਤੁਸੀਂ ਆਓ। ਆਪਣਾ ਜਿਹੜਾ ਸਤਸੰਗਤ ਕਰਨ ਆਏ ਹੋ, ਗੁਰਪੁਰਬ ਮਨਾਰ ਆਏ ਹੋ, ਆਪਾਂ ਲਾਹਾ ਲੈ ਕੇ ਜਾਈਏ। ਇੱਕ ਵਾਰੀ ਫਿਰ ਦੁਬਾਰਾ ਪੜਾਂਗੇ, ਫਿਰ ਸਮਾਪਤੀ ਕਰਦੇ ਹਾਂ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਖਾਲਸਾ ਰੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਜਿਸ ਤਰ੍ਹਾਂ ਭਾਈ ਸਾਹਿਬ ਨੇ ਸ਼ਬਦ ਵੀ ਪੜ੍ਹਿਆ, ਦੱਸਿਆ ਵੀ ਹੈ, ਦੁਨੀਆ ਦੇ ਵਿੱਚ ਪੀਰ ਪੈਗੰਬਰ ਬਹੁਤ ਹੋਏ ਨੇ, ਸਤਿਕਾਰਯੋਗ ਨੇ, ਪਰ ਗੁਰੂ ਨਾਨਕ ਸਾਹਿਬ ਦੀ ਆਮਦ ਤੇ ਜਿਸ ਸਮੇਂ ਜੋ ਮਜ਼ਲੂਮਾਂ ਤੇ ਜ਼ੁਲਮ, ਕੋਈ ਸੁਣਵਾਈ ਨਹੀਂ, ਤੇ ਗੁਰੂ ਸਾਹਿਬ ਨੇ ਜੋ ਰਾਹ ਸਾਨੂੰ ਦੱਸਿਆ, ਰਾਜਿਆਂ ਨੂੰ ਬਘਿਆੜ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜੋ ਉਹਨਾਂ ਦੇ ਅਹਿਲਕਾਰ ਨੇ ਤੁਸੀਂ ਅੱਜ ਵੀ ਦੇਖਦੇ ਹੋ ਉਹ ਕੁੱਤੇ ਨੇ। ਬਾਬਰ ਨੂੰ ਜਾਬਰ ਕਿਹਾ, ਕਾ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋੜੀ ਮੰਗਾ ਦਾਨਵੇ ਲਾਲੋ। ਉਹ ਹਾਲਾਤ ਅੱਜ ਵੀ ਬਣੇ ਹੋਏ ਨੇ। ਇਹ ਅੱਜ ਦਾ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਜੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਖੜੇ ਹੋਣ ਲਈ ਸਾਨੂੰ ਪ੍ਰੇਰਿਤ ਕੀਤਾ ਤੇ 10 ਜਾਮਿਆਂ ਦੇ ਵਿੱਚ ਆਪ ਕਰਕੇ ਦਿਖਾਇਆ। ਇਹ ਗੁਰਦੁਆਰਾ ਸਿੰਘ ਸਭਾ ਦੀ ਸੰਗਤ ਨੂੰ ਮਾਣ ਪ੍ਰਾਪਤ ਹੈ ਕਿ ਅੱਜ ਜੋ ਸਾਡੇ ਤੇ 1984 ਵਿੱਚ ਸਿੱਖ ਜੈਨੋਸਾਈਡ ਹੋਇਆ, ਉਹਦੀ ਪ੍ਰੋਕਲੇਮੇਸ਼ਨ ਕਰਨ ਲਈ ਜੋ ਕਾਂਗਰਸਮੈਨ ਟੈਡੀ ਮੇਜਾ ਜਸਮੀਨ ਨਹੀਂ ਆ ਸਕੀ, ਉਹਨਾਂ ਦਾ ਜੋ ਚੀਫ ਆਫ ਸਟਾਫ ਨੇ ਕੈਰਲ ਰੀਮੋ ਉਹ ਆਏ ਨੇ, ਕਿਉਂਕਿ ਜਸਮੀਨ ਯੂਥ ਕਾਂਗਰਸ ਜਿੱਤ ਗਈ ਹੈ, ਵਾਸ਼ਿੰਗਟਨ DC ਗਈ ਹੋਈ ਹੈ। ਤੇ ਉਸ ਤੋਂ ਵੀ ਜ਼ਿਆਦਾ ਗੱਲ ਇੰਗਲੈਂਡ ਤੋਂ ਖਾਸ ਤੌਰ ਤੇ ਇਕਤੀਦਾਰ ਚੀਮਾ ਜੋ UNO ਦੇ ਐਡਵਾਈਜ਼ਰ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ 3 ਤੁਕਾਂ ਸਾਡਾ ਮੁਲਕ ਨਾ ਹੁੰਦੇ ਹੋਏ ਵੀ ਆਫੀਸ਼ੀਅਲੀ ਉੱਥੇ ਦਰਜ ਕਰਵਾਈਆਂ ਨੇ। ਇਹ ਉਹ ਸਾਂਝ ਜੋ ਗੁਰੂ ਨਾਨਕ ਸਾਹਿਬ ਤੋਂ ਭਾਈ ਮਰਦਾਨੇ ਨਾਲ ਸ਼ੁਰੂ ਹੋਈ ਹੈ। 5ਵੇਂ ਜਾਮੇ ਦੇ ਵਿੱਚ ਭਾਈ ਮੀਆਂ ਮੀਰ ਤੇ 10ਵੇਂ ਜਾਮੇ ਦੇ ਵਿੱਚ ਪੀਰ ਬੁੱਧੂ ਸ਼ਾਹ ਜਾਂ ਭੀਖਮ ਸ਼ਾਹ, ਕਿਉਂਕਿ ਅਕਾਲ ਪੁਰਖ ਦੇ ਕੁਝ ਵਰਤਾਵਰੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਜੋ ਸਾਡੀ ਸਮਝ ਤੋਂ ਬਾਹਰ ਹੁੰਦੇ ਨੇ। ਇਹ ਸਾਂਝਾਂ ਨੂੰ ਬਰਕਰਾਰ ਰੱਖਣ ਲਈ ਜੋ ਕੰਮ ਇਕਤੀਦਾਰ ਚੀਮਾ ਕਰ ਰਹੇ ਨੇ, UNO 'ਚ ਹੁੰਦੇ ਹੋਏ ਸਪੈਸ਼ਲ ਇੱਥੇ ਇੰਗਲੈਂਡ ਤੋਂ ਆਏ ਨੇ। ਗੁਰਦੁਆਰਾ ਸਿੰਘ ਸਭਾ ਦੀ ਸੰਗਤ ਹੀ ਨਹੀਂ, ਪੂਰੀ ਸਿੱਖ ਕੌਮ ਇਹਨਾਂ ਦੀ ਰਿਣੀ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ ਇਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਦੀ। ਦੂਸਰਾ ਡਾਕਟਰ ਪ੍ਰਿਤਪਾਲ ਸਿੰਘ ਜੋ ਸਿੱਖ ਕਾਕਸ ਕਮੇਟੀ ਦੇ ਚੇਅਰਮੈਨ ਨੇ, ਡਾਇਰੈਕਟਰ ਨੇ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਆਰਡੀਨੇਟਰ ਨੇ, ਜਿਨ੍ਹਾਂ ਨੇ ਇਹ ਗੱਲ ਕਹਿਣੀ ਹੋਵੇ ਪੰਥ ਬਸੇ ਮੈਂ ਉਜੜਾਂ ਮਨ ਚੌਕ ਹਨੇਰਾ, ਹਰ ਜਗ੍ਹਾ ਆਪਣਾ ਜੀਵਨ ਸਮਰਪਿਤ ਕੀਤਾ ਹੋਇਆ। ਇਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਹੁਣ ਮੈਂ ਬੇਨਤੀ ਕਰੂੰਗਾ ਗੁਰਵਿੰਦਰ ਸਿੰਘ ਨੂੰ 5-7 ਮਿੰਟ ਲਈ ਇਹਨਾਂ ਨੂੰ ਇੰਟਰੋਡਿਊਸ ਕਰੂਗਾ ਤੇ ਅਸੀਂ ਧੰਨਵਾਦੀ ਹਾਂ ਉਹ ਸਾਰੀ ਸੰਗਤ ਦੇ ਵੀ ਬਹੁਤ ਜ਼ਿਆਦਾ ਜੋ ਅਸੀਂ ਫੰਡ ਰੇਜ ਵੀ ਕੀਤਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਹਮੇਸ਼ਾ ਹੀ ਇਹਨਾਂ ਕੰਮਾਂ ਦੇ ਵਿੱਚ ਸਾਡੇ ਨਾਲ ਰਹਿੰਦੇ ਨੇ। ਬਖਸ਼ਿਸ਼ ਗੁਰੂ ਮਹਾਰਾਜ ਦੀ ਹੈ। ਸਭ ਨੂੰ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ। ਗੁਰਵਿੰਦਰ ਸਿੰਘ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਜ਼ਰੂਰ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। First and foremost, I want to appreciate and take some time out to thank Representative Terry Meza, mi hermano, Brother Jose Ayala, who's the Chief of Staff, who has always not only responded
but assisted and worked on our projects like it was their own. So we are sincerely and utterly grateful. U.S. Congress-elect Ms. Jasmine Crockett, whose heart bleeds for social justice, for those who are impoverished or are not able to ascertain rights themselves. We have her Chief of Staff, Brother Carol Rimol, here in attendance. This is huge. ਤੇ ਕਾਰਜ ਤਾਂ ਹੁੰਦੇ ਨੇ ਕਿਉਂਕਿ ਅਸੀਂ ਆਪਣਾ ਜ਼ੋਰ ਦਿਖਾਉਂਦੇ ਆ। ਕਈ ਵਾਰ ਗੱਲਾਂ ਹੁੰਦੀਆਂ ਨੇ ਕਿ ਸਿੱਖ ਪੰਥ ਵਿੱਚ ਘਾਟੇ ਨੇ, ਸਾਡੇ ਤੋਂ ਇਹ ਨਹੀਂ ਹੁੰਦਾ, ਸਾਡੇ ਤੋਂ ਉਹ ਨਹੀਂ ਹੁੰਦਾ। ਇਹ ਦਿਖਾਓ, ਇਹ ਦੇਖੋ ਕਿ ਕੀ ਕਰ ਦਿਖਾ ਦਿੱਤਾ। ਇਸ ਸੰਗਤ ਦੇ ਸਹਿਯੋਗ ਨਾਲ, ਗੁਰੂ ਦੇ ਆਸ਼ੇ ਅਨੁਸਾਰ ਅਤੇ ਉਹ ਸੁਹਿਰਦ ਵੀਰਾਂ ਤੇ ਭੈਣਾਂ ਦੇ ਸਦਕਾ ਜਿਨ੍ਹਾਂ ਨੇ ਆਪਣੇ ਸਮਾਂ ਕੱਢ ਕੇ ਯੋਗਦਾਨ ਪਾਇਆ। We can only achieve if we move forward together. We can recognize what our brothers and sisters have gone through if we move forward together. And since we have our delegates here, we're going to shed some light on the 1984 Sikh genocide. Professor Cynthia Mahmood, who's actually been an anthropologist at Notre Dame University, at the University of Maine. She stated, though some will find the analogy with Nazi Germany too extreme, both the explicit targeting of Sikhs as traitors following Operation Blue Star and the clear earmarking of Sikh residents and business in the post-assassination carnage speak to an incipient genocidal campaign. Professor, ਗੋਰੇ ਪ੍ਰੋਫੈਸਰ ਇਹ ਕਹਿੰਦੇ ਨੇ ਕਿ ਜੋ ਸਿੱਖਾਂ ਤੇ ਹੋਇਆ ਉਹ ਯਹੂਦੀਆਂ ਤੇ ਹੋਇਆ ਸੀ। ਹੌਲੋਕਾਸਟ ਦੇ ਬਾਰੇ ਪੂਰੀ ਦੁਨੀਆ ਜਾਣਦੀ ਆ, ਛਾਤੀ ਤਾਣ ਕੇ ਕਹਿੰਦੀ ਆ ਕਿ ਹੌਲੋਕਾਸਟ ਹੋਇਆ। ਸਿੱਖ ਅੱਜ ਵੀ ਇਹ ਮੰਨਣ ਨੂੰ ਤਿਆਰ ਨਹੀਂ ਕਿ ਸਾਡੇ ਨਾਲ ਕੀ ਹੋਇਆ। ਬਹਾਨਾ ਆਪਣੇ ਤੇ ਲਾਉਨੇ ਆ। ਹਰਮੰਦਰ ਸਾਹਿਬ 'ਚ ਕਿਉਂ ਬੈਠੇ ਸੀਗੇ ਜੀ, ਸਿੱਖਾਂ ਨੇ ਹੱਕ ਕਿਉਂ ਮੰਗੇ ਜੀ, ਸਿੱਖਾਂ ਨੇ ਅੰਮ੍ਰਿਤ ਕਿਉਂ ਛਕਿਆ ਜੀ, ਸਿੱਖਾਂ ਨੇ ਸ਼ਾਸਤਰ ਕਿਉਂ ਧਾਰੇ ਜੀ। ਪ੍ਰੋਫੈਸਰ ਤਾਂ ਕਹਿੰਦੀ ਹੈ ਕਿ ਸਿੱਖੋ ਤੁਹਾਡਾ ਕਸੂਰ ਨਹੀਂ, ਸਰਕਾਰ ਤੁਹਾਡੇ ਤੇ ਹਾਵੀ ਹੋਈ ਆ, ਸਰਕਾਰ ਨੇ ਤੁਹਾਡੇ ਤੋਂ ਹੱਕ ਖੋਇਆ, ਸਰਕਾਰ ਨੇ ਤੁਹਾਡੀਆਂ ਧੀਆਂ ਭੈਣਾਂ ਬੇਪੱਤ ਕੀਤੀਆਂ ਨੇ, ਸਰਕਾਰ ਨੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਰਕਾਰ ਨੇ ਤੁਹਾਡਾ ਪਾਣੀ ਖੋਇਆ, ਸਰਕਾਰ ਨੇ ਤੁਹਾਡੀਆਂ ਦਸਤਾਰਾਂ ਰੋਲੀਆਂ ਨੇ। It's not the fault of the oppressed for getting oppressed. It is the duty of the oppressor who chooses to oppress. The Christian Science Monitor states that for 5 days, the Punjab has been cut off from the rest of the world. There is a 24-hour curfew. All telephone and telex lines are cut. No foreigners are permitted entry. And on Tuesday, all Indian journalists were expelled. There are no newspapers, no trains, no buses. Not even a bullock cart can move. Orders to shoot on sight were widely carried out. The whole of Punjab, with its 5,000 villages and 50 major cities, were turned into a concentration camp. The rules were what the Indian army and its political decision makers decided. That is 1984. I'm going to sum up by going through ਇਹ ਚਸ਼ਮਦੀਦ ਗਵਾਹ ਨੇ, ਉਹ ਵੀ ਇੰਡੀਅਨ ਐਕਸਪ੍ਰੈਸ ਦੇ। ਰਾਹੁਲ ਬੇਦੀ and Joseph Maliakan ਤ੍ਰਿਲੋਕਪੁਰੀ ਵਿੱਚ ਜਾਂਦੇ ਨੇ, ਕੀ ਦੇਖਦੇ ਨੇ? Shortly after sunset on 1st November, the mob, busy in Block 32, Trilokpuri, New Delhi, dispersed for dinner. It had built up an appetite, killing, burning, and pillaging the 400-odd Sikh families in the block had indeed left them hungry. An hour later, their bellies full, they casually strolled back to the 2 narrow lanes in the Trans-Jamuna resettlement colony, forcefully plunged into darkness to join those already at work. Laboring at a leisurely pace, they split open
Lachman Singh's skull and pouring kerosene into the gash set alight the half-alive man in front of Gyan Devi, his wife. Balwant Singh, who tried to escape after shaving himself, had his eyes gouged out before it was too similarly burnt. Sarb Singh, his terror-stricken father-in-law, watched. The sport continued, interspersed with solicitous visits from the local police to ensure that things were going well. ਕਹਿੰਦੇ ਨੇ ਕਿ ਜਦ 400 ਤੋਂ ਜ਼ਿਆਦਾ ਪਰਿਵਾਰਾਂ ਦਾ ਖਾਤਮਾ ਕੀਤਾ ਤਾਂ ਉਹਨਾਂ ਨੂੰ ਭੁੱਖ ਲੱਗ ਗਈ ਹਮਲਾਵਰਾਂ ਨੂੰ ਉਹ ਘਰੇ ਜਾ ਕੇ ਭੋਜਨ ਛਕਣ ਲੱਗ ਪਏ ਤੇ ਜਦ ਉਹਨੇ ਭੋਜਨ ਛਕ ਲਿਆ ਤੇ ਕਹਿੰਦੇ ਹੁਣ ਸਾਡੇ ਜਾਨ ਹੋਰ ਆ ਗਈ ਚਲੋ ਜੀ ਦੁਬਾਰਾ ਵੜੀਏ ਤ੍ਰਿਲੋਕਪੁਰੀ ਦੀ ਗਲੀਆਂ ਦੇ ਵਿੱਚ ਤੇ ਜਿੱਥੇ ਵੀ ਸਿੱਖ ਲੱਭਦਾ ਉਹਦਾ ਖਾਤਮਾ ਕਰੀਏ ਫਿਰ ਕਹਿੰਦੇ ਨੇ ਲక్ష్మణ ਸਿੰਘ ਦੀ ਖੋਪੜੀ ਖੋਲ ਕੇ ਉਹਦੇ ਵਿੱਚ ਤੇਲ ਪਾਇਆ ਜਾਂਦਾ ਤੇ ਉਹਨੂੰ ਅੱਗ ਲਾਈ ਜਾਂਦੀ ਆ ਕਹਿੰਦੇ ਨੇ ਕਿ ਬਲਵੰਤ ਸਿੰਘ ਜੋ ਬਚਣ ਦੀ ਕੋਸ਼ਿਸ਼ ਕਰਦਾ ਉਹਦੀ ਅੱਖਾਂ ਕੱਢੀਆਂ ਜਾਂਦੀਆਂ ਨੇ ਕਹਿੰਦੇ ਕਿ ਸਰਬ ਸਿੰਘ ਜਿਹੜਾ ਉਹਦਾ ਸਹੁਰਾ ਆ ਉਹ ਲਤਾੜਾ ਹੋ ਕੇ ਦੇਖਦਾ ਆ ਤੇ ਕਹਿੰਦਾ ਇਹ ਖੇਡ ਚੱਲੀ ਜਿੰਨੀ ਦੇਰ ਤੱਕ ਇੱਕ ਵੀ ਸਿੱਖ ਉਹਨਾਂ ਨੂੰ ਦਿਸਦਾ ਸੀ The calculated carnage in Delhi and over 80 towns in the country had begun. The pattern was similar all over. The brutality unbelievable and barbaric. The tragedy unspeakable. On 1st November, all exit points from Trilokpuri have been sealed off by massive concrete pipes. Conscientious men from the colony, armed with lathis, guarded the pipes barely a kilometer from 2 police stations to ensure that no Sikh escapes. Also, that no one except the police set foot into Trilokpuri. ਸਮਝ ਆਈ ਕਿ 80 ਤੋਂ ਜ਼ਿਆਦਾ ਸ਼ਹਿਰਾਂ ਦੇ ਵਿੱਚ ਸਿੱਖਾਂ ਦਾ ਖਾਤਮਾ ਕੀਤਾ ਗਿਆ ਤਿਆਰੀ ਕੀਤੀ ਗਈ ਪਹਿਰਾ ਲਾਇਆ ਗਿਆ ਕਿ ਕੋਈ ਸਿੱਖ ਬਚ ਨਾ ਸਕੇ ਕੰਕਰੀਟ ਦੇ ਵੱਡੇ ਵੱਡੇ ਪਾਈਪ ਸਿੱਟੇ ਗਏ ਕੋਈ ਗੱਡੀ ਨਾ ਲੰਘ ਸਕੇ ਕੋਈ ਹੋਰ ਨਾ ਲੰਘ ਸਕੇ ਤੇ ਜਿਨ੍ਹਾਂ ਦਾ 9 ਮਾਸ ਦਾ ਰਿਸ਼ਤਾ ਕਹਿੰਦੇ ਆ ਉਹਨਾਂ ਨੇ ਪਹਿਰਾ ਇਹ ਦਿੱਤਾ ਕਿ ਕੋਈ ਵੀ ਉੱਥੋਂ ਨਿਕਲ ਨਾ ਸਕੇ ਜੇ ਨਿਕਲਣ ਦੀ ਕੋਸ਼ਿਸ਼ ਕਰੂਗਾ ਉਹਨੂੰ ਅੱਗ ਲਾਈ ਜਾਏਗੀ ਅਤੇ ਇਹ ਪੁਲਿਸ ਥਾਣਿਆਂ ਦੇ ਬਿਲਕੁਲ ਨਜ਼ਦੀਕ ਕੀਤਾ ਗਿਆ ਤੇ ਹੋਇਆ Around 2 o'clock on November, we entered Trilokpuri about the time that the killers, having toiled for 30 long and uninterrupted hours, were scouring Block 32 for anything that the Sikhs had or that belonged to them or that they may have overlooked. As if around 300 Sikhs already killed and an equal number already looted and burnt houses were not enough. A plume of smoke spirals upwards from half-charred bodies. 2 lanes of Block 32, an area of around 500 square yards, inhabited by around 450 Sikh families, is littered with corpses. The drains are choked with dismembered limbs and masses of hair. Cindered human remains lie scattered in the first 20 yards of the first lane. The remaining 40-yard stretch of the street is strewn with naked bodies, brutally hacked beyond recognition. Lifeless arms hang over balconies. Many houses have bodies piled 3 deep on their doorsteps. Take me away, wails a 3-year-old girl, crawling from under the bodies of her father and 3 brothers, and stepping over countless others lying in her 1-room tenement, collapsing into the arms of a reporter. 2 ਵਜੇ ਨਵੰਬਰ 2 ਨੂੰ ਤਰਲੋਕਪੁਰੀ ਪਹੁੰਚਦੇ ਨੇ ਪੱਤਰਕਾਰ ਕਹਿੰਦੇ ਨੇ ਉੱਥੇ 350 ਸਿੱਖਾਂ ਦਾ ਕਤਲ ਕੀਤਾ ਜਾਂਦਾ ਆ ਘਰ ਉਹਨਾਂ ਦੇ ਜਲਾਏ ਜਾਂਦੇ ਨੇ ਤੇ ਕੀ ਦੇਖਦੇ ਨੇ ਉੱਥੇ ਕਹਿੰਦੇ ਨੇ 4 ਸ਼ਫੇਰੇ ਲਾਸ਼ਾਂ ਦੇ ਢੇਰ ਨੇ
ਜਿੱਥੇ ਸੂਅਰ ਦੀਆਂ ਲਾਈਨਾਂ ਹੁੰਦੀਆਂ ਨੇ ਉੱਥੇ ਪਾਣੀ ਨਹੀਂ ਵਗਦਾ, ਕਿਉਂਕਿ ਉੱਥੇ ਕਿਸੇ ਦੀ ਬਾਂਹ, ਕਿਸੇ ਦੀ ਲੱਤ, ਕਿਸੇ ਦਾ ਲੋਥਾ, ਕਿਸੇ ਦਾ ਸਿਰ, ਕਿਸੇ ਦਾ ਗਿੱਟਾ ਕੱਟਿਆ ਹੋਇਆ ਆ। ਉਹਦੇ ਨਾਲ ਭਰੇ ਹੋਏ ਨੇ ਦਿੱਲੀ ਦੀ ਸੂਅਰ। ਤੇ ਨਾਲੇ ਹੋਰ ਕੀ, ਕੇਸਾਂ ਦੇ ਢੇਰ, ਕੇਸਾਂ ਦੇ ਢੇਰ, ਸਾਡੇ ਭਰਾਵਾਂ ਦੇ, ਸਾਡੀਆਂ ਭੈਣਾਂ ਦੇ, ਸਾਡੇ ਬੱਚਿਆਂ ਦੇ ਕੇਸਾਂ ਦੇ ਢੇਰ ਸੂਅਰ ਦੇ ਵਿੱਚ ਸਿੱਟੇ ਗਏ। ਤੇ ਫਿਰ ਕਹਿੰਦੇ ਨੇ ਜਦ ਉਹ 40 ਯਾਰਡ ਹੋਰ ਤੁਰਦੇ ਨੇ ਕੀ ਦੇਖਦੇ ਨੇ? ਸਿੱਖਾਂ ਦੇ ਸਰੀਰ ਨੰਗੇ, ਨੰਗੀਆਂ ਲਾਸ਼ਾਂ ਸਾਡੀਆਂ ਭੈਣਾਂ ਦੀਆਂ, ਸਾਡੇ ਬੱਚਿਆਂ ਦੀਆਂ, ਜਿਨ੍ਹਾਂ ਨੂੰ ਟੁਕੜੇ ਟੁਕੜੇ ਕੀਤਾ ਗਿਆ। 3 ਸਾਲ ਦੀ ਬੱਚੀ ਰੋ ਰਹੀ ਆ ਕਿ ਮੈਨੂੰ ਬਚਾਓ, ਮੈਨੂੰ ਲੈ ਜਾਓ। ਕਿੱਥੋਂ ਰੋ ਰਹੀ ਆ? ਉਹਦੇ ਪਿਤਾ ਤੇ ਉਹਦੇ 3 ਭਰਾਵਾਂ ਦੇ ਲਾਸ਼ਾਂ ਦੇ ਵਿੱਚੋਂ ਖੜ ਕੇ ਰੋ ਰਹੀ ਆ। ਇਹ ਹਕੀਕਤ ਇਹ ਬਿਆਨ ਕਰਦੇ ਨੇ ਵੱਖ-ਵੱਖ ਮੀਡੀਆ ਅਦਾਰੇ ਕਿ ਸਿੱਖਾਂ ਨਾਲ ਕੀ ਹੋਇਆ। ਇਹ ਅਦਾਰੇ ਇਹ ਦੱਸ ਰਹੇ ਨੇ ਕਿ ਤੁਹਾਡੇ ਨਾਲ ਕੀ ਵਰਤਾਰਾ ਬੀਤਿਆ ਆ। ਅਸੀਂ ਮੁਨਕਰ ਹੋ ਜਾਈਏ, ਅਸੀਂ ਭੁੱਲ ਜਾਈਏ ਤਾਂ ਕਿਹੜੇ ਹਿਸਾਬ ਨਾਲ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ? ਸਾਡੀਆਂ ਭੈਣਾਂ ਬੇਪਤ ਕੀਤੀਆਂ ਜਾਂਦੀਆਂ ਨੇ, ਸਾਡੇ ਬਾਲ ਕੱਟ ਕੇ, ਸਾਡੇ ਲੋਥੇ ਵੱਢ ਕੇ, ਸਾਡੇ ਬਾਹਾਂ ਵੱਢ ਕੇ ਸੂਰ ਦੇ ਵਿੱਚ ਸਿੱਟੇ ਜਾਂਦੇ ਨੇ, ਤੇ ਹਜੇ ਅਸੀਂ ਵੀ ਹਾਂ ਦਾ ਨਾਰਾ ਮਾਰਦੇ ਆ ਸਾਡੇ ਹਮਲਾਵਰਾਂ ਦੇ ਹੱਕ ਵਿੱਚ। ਯਹੂਦੀ ਤਾਂ ਨਹੀਂ ਕਦੇ ਕਰਦੇ ਕਿ ਹਿਟਲਰ ਜ਼ਿੰਦਾਬਾਦ ਜਾਂ ਸਾਡੇ ਨਾਲ ਹੋਇਆ ਨਹੀਂ ਕੁਛ। Any nation that undergoes a genocide, the first step is to acknowledge that the genocide occurred. That is why today is so historical. That is why we appreciate the representatives that have come and have joined in solidarity to state that the genocide will not only be remembered, but it will be called for what it is. The 1984 Sikh genocide. I will sum up with a final statement. The mood in India bore an ominous resemblance to that of the 1930s Germany, likening the orchestrated urban pogroms against Sikhs to the Nazi genocide. Once again, I appreciate, in fact, the whole Sikh community around the world appreciates. The Sikh community around the world appreciates and is looking upon the representatives who have so valiantly stood with the community, who have so valiantly defended truth. We thank you, and we look forward to continuing to work with you. Vaheguru Ji Ka Khalsa, Vaheguru Ji Ki Fateh. ਇਹ ਸੀ ਗੁਰਬਿੰਦਰ ਸਿੰਘ ਜੀ ਨੇ ਜੋ ਸਾਡੇ ਨਾਲ ਵਾਪਰਿਆ, ਬਹੁਤ ਥੋੜ੍ਹੇ ਜਿਹੇ ਲਫ਼ਜ਼ਾਂ ਵਿੱਚ ਬਹੁਤ ਥੋੜ੍ਹਾ ਜਿਹਾ ਦੱਸਿਆ। ਤੇ ਇਹ ਗੁਰਦੁਆਰਾ ਸਿੰਘ ਸਭਾ ਲਈ ਬਹੁਤ ਵੱਡਾ ਦਿਨ ਹੈ ਸਾਡੇ ਲਈ ਅੱਜ, ਜਿਸ ਤਰ੍ਹਾਂ ਦੱਸਿਆ ਕਿ ਉਸ ਜੈਨੋਸਾਈਡ ਨੂੰ ਅਸੀਂ ਸਟੇਟ ਦੇ ਵਿੱਚ ਰੈਕੋਗਨਾਈਜ਼ ਕਰਾਉਣ ਜਾ ਰਹੇ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੋ ਲੰਗਰ ਹਾਲ 'ਚ ਵੀ ਬੈਠੇ ਨੇ, ਆਪਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਆਏ ਹਾਂ, ਜਿਹਨੇ ਬਾਬਰ ਨੂੰ ਜਾਬਰ ਕਿਹਾ ਸੀ, ਜੋ ਬਾਣੀ ਗੁਰੂ ਨਾਨਕ ਸਾਹਿਬ ਦੀ ਕਹਿੰਦੀ ਹੈ ਜੋ ਸਾਡੇ ਤੇ ਵਾਪਰਿਆ। ਜੇ ਸਿੱਖੀ ਥੋੜ੍ਹੀ ਜਿਹੀ ਮਨ ਵਿੱਚ ਹੈ, ਜਿਹਨੇ ਲੰਗਰ ਪਾਣੀ ਛਕ ਲਿਆ, ਦੀਵਾਨ ਵਿੱਚ ਆਉਣ ਲਈ ਬੇਨਤੀ ਹੈ। ਦੀਵਾਨ ਬਹੁਤ ਲੰਬਾ ਨਹੀਂ ਚੱਲਣਾ, ਹੋ ਸਕਦਾ 40-45 ਮਿੰਟ ਹੋਰ ਹੋਵੇ। ਜੋ ਸੱਜ ਕੇ ਬੈਠੇ ਹੋ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦਾ ਧਿਆਨ ਧਰ ਕੇ, ਉਹ 84 ਦਾ ਧਿਆਨ ਧਰ ਕੇ, ਜਿਸ ਤਰ੍ਹਾਂ ਪਰਿਵਾਰਾਂ ਨਾਲ ਹੋਇਆ, ਪੂਰੇ ਭਾਰਤ ਦੇਸ਼ ਵਿੱਚ ਹੋਇਆ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਇਕਤੀਦਾਰ ਚੀਮਾ 20-25 ਮਿੰਟ ਲਈ, ਤੇ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਸਮਾਂ ਥੋੜ੍ਹਾ ਵੱਧ ਲੱਗ ਸਕਦਾ। ਜੇ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਇਸ ਤਰ੍ਹਾਂ ਸਜੇ ਰਹੋ। ਜੋ ਵੀ ਦੀਵਾਨ ਹਾਲ 'ਚ ਬੈਠੇ ਨੇ, ਲੰਗਰ ਹਾਲ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ
ਸਿੱਖੀ ਨੂੰ ਮਨ ਵਿੱਚ ਧਾਰ ਕੇ ਦੀਵਾਨ ਹਾਲ ਪੁੱਜਣ ਲਈ। कमाले करामत कायम करीम रजा बख्श राजिक राहक रहीम। ਇਹ ਜਦੋਂ ਵੀ ਮੈਂ ਸ਼ਬਦ ਪੜ੍ਹਨਾ ਲੋਕ ਮੇਰੇ ਮੂੰਹ ਵੱਲ ਦੇਖਣ ਲੱਗ ਪੈਂਦੇ ਆ, ਪਤਾ ਨਹੀਂ ਇਹ ਕਿਹਦੇ ਸ਼ਬਦ ਪੜ੍ਹ ਰਿਹਾ। ਇਹ ਕਿਸੇ ਮੁਸਲਮਾਨ ਦੇ ਸ਼ਬਦ ਨਹੀਂ, ਇਹ 10ਵੇਂ ਪਾਤਸ਼ਾਹ ਦੇ ਜ਼ਫਰਨਾਮਾ ਦੇ ਮੁੱਢਲੇ ਸ਼ਬਦ ਨੇ। ਇਸ ਵਾਸਤੇ 10ਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Today I want to thank first of all our dear friend Terry Meza to be with us. Ma'am, you have restored my trust in the politicians, because a lot of time politicians commit to things but which never materializes. About 8 months ago, we were gathered in the same hall where we requested you from our community that the Sikh genocide need to be recognized, not only for the Sikhs, but for all the wider communities, because being on the UN Global Steering Committee, I feel when this recognition is not there, more atrocities happen. So thank you very much. You committed to us and today you have delivered it. We are so much obliged for this kindness, for you to recognize Sikh genocide. ਆਪਾਂ ਜਿਹਨੂੰ ਕਿਸੇ ਦਾ ਧੰਨਵਾਦ ਕਰਨੇ, ਜਕਾਰਾ ਲਾ ਕੇ ਕਰਨੇ ਆ। ਅੱਜ ਤੋਂ 8 ਮਹੀਨੇ ਪਹਿਲਾਂ ਇਸ ਬੀਬੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਿੱਖ ਜੈਨੋਸਾਈਡ ਨੂੰ ਰੈਕਗਨਾਈਜ਼ ਕਰਾਂਗੇ ਟੈਕਸਸ ਸਟੇਟ ਅਸੈਂਬਲੀ ਨੂੰ। ਸੋ ਉਹਦਾ ਧੰਨਵਾਦ ਜਿਸ ਤਰੀਕੇ ਨਾਲ ਸਾਨੂੰ ਕਰਨਾ ਚਾਹੀਦਾ ਕਰ ਦਿਓ। Today, I have to cover, I mean, it's a very great, auspicious occasion, but I have to cover 2 topics and I have to speak bilingually in my mother language, which is Punjabi, and also in English. And I have to cover Guru Nanak, the founder of the Sikh faith, who he was, and about our genocide as well. By the way, many of you would perceive Guru Nanak was a guru of the Sikhs. I don't think that way. I think differently. He was a universal teacher. He was a universal guru. And it's not far, far away when in the streets of Punjab, Muslims used to sing, Baba Nanak, Shah Fakir, Sikhan da Guru, Musalmanan da Peer. The Muslims used to say that Guru Nanak, the man of the God, is Sikh's master and Muslim saint. Because when Guru Nanak came, he did not talk about one community. He was such a defender of human rights. When you look at all his resistance against the tyranny of the rule of the Mughals and the ruling class, it wasn't pointed to a religion, but it was against the oppression of the ruling elite. There were no Sikhs at the time. ਆਪਾਂ ਕਈ ਵਾਰੀ ਕਹਿੰਦੇ ਆ ਨਾ, ਜਿਹੜਾ ਗੁਰੂ ਸਾਹਿਬ ਨੇ ਹਾਂ ਦਾ ਨਾਰਾ ਮਾਰਿਆ, ਬਾਬਰ ਨੂੰ ਜਾਬਰ ਕਿਹਾ, ਉਸ ਵੇਲੇ ਸਿੱਖ ਤਾਂ ਕੋਈ ਹੈ ਨਹੀਂ ਸੀ। ਉਹ ਜਿਹੜਾ ਹਾਂ ਦਾ ਨਾਰਾ ਮਾਰਿਆ, ਜਿਹੜਾ ਬਾਬਰ ਨੂੰ ਜਾਬਰ ਕਿਹਾ, ਰਾਜੇ ਸ਼ੀਹ ਮੁਕੱਦਮ ਕੁੱਤੇ ਕਿਹਾ, ਉਹ ਆਮ ਜਨਤਾ ਲਈ ਸੀ, ਆਮ ਬੰਦੇ ਦੇ ਹੱਕਾਂ ਦੀ ਗੱਲ ਸੀ, ਸਿੱਖਾਂ ਦੀ ਨਹੀਂ ਸੀਗੀ, ਉਹ ਸਾਰੀ ਲੁਕਾਈ ਦੇ ਹੱਕਾਂ ਦੀ ਗੱਲ ਸੀ। People usually talk that there was the human rights defenders like me and many others, they would challenge the governments. They will hold governments to accountability. But Guru Nanak was as such a unique human being, he challenged the God. You wouldn't find that in any other prophet or any other religion. No prophet would dare challenging God. ਪਰ ਗੁਰੂ ਨਾਨਕ ਇਤਿਹਾਸ 'ਚ ਉਹ ਪਹਿਲੇ ਰੱਬ ਦੇ ਬੰਦੇ ਹੋਏ ਜਿਨ੍ਹਾਂ ਰੱਬ ਨੂੰ ਕਿਹਾ ਤੈਂ ਕੀ ਤਰਸ ਨਾ ਆਇਆ, ਕੁਰਲਾਣੇ ਤੈਂ ਕੀ ਤਰਸ ਨਾ ਆਇਆ। ਉਹ ਕਿਸੇ ਹੋਰ ਨੂੰ ਨਹੀਂ ਕਿਹਾ, ਰੱਬ ਨੂੰ ਕਿਹਾ ਕਿ ਲੁਕਾਈ ਨਾ ਇੰਨਾ ਕੁਛ ਹੋਇਆ ਤੇ ਰੱਬਾ ਤੂੰ ਹੀ ਤਰਸ ਨਹੀਂ ਕੀਤਾ। So where you would find such a human right defender? Today the world talks about the women rights. Now these women rights and feminism and all of those issues are getting attention of the world in the 21st century. But it was Guru Nanak who said about the equality of women, Pandit Jammiye, Pandit Nimiye. This is one of the tuk I got included in the UN Faith for Right Declaration. And actually this is one of the hymn which United Nations has issued on the Gender Equality Day. Last year we issued a special video commemorating gender equality, and this tuk is there. It is also on the YouTube. We launched it to all the member states. So that was Guru Nanak. Now, and most importantly, when you look at the Guru Nanak, I'm a Muslim, some of you might be Christian. When it comes to our Abrahamic faiths,
And there people were comparing the prophets and the prophecies. Looking at Jesus Christ for the Christian is a son of God. He was a special being. For Muslim also, they hold him in a lot of respect, the Jesus. Now, if you look at Prophet Muhammad, peace be upon him, whom I believe on his prophethood and born in a Muslim family, he established his spiritual authority because he has a lineage, he has a blood of Abraham in him. And his tribe was the savior or serving tribe of Kaaba, which is the central place for Muslims today. ਪਰ ਜਿਹੜੀ ਗੁਰੂ ਨਾਨਕ ਦੀ ਗੱਲ ਹੈ, ਗੁਰੂ ਨਾਨਕ ਨਾ ਤਾਂ ਕਿਸੇ ਪੀਰ ਪੈਗੰਬਰ ਦਾ ਮੁੰਡਾ ਸੀ। ਗੁਰੂ ਨਾਨਕ ਨੇ ਨਾ ਕਿਹਾ ਵੀ ਮੇਰਾ ਫਲਾਣੇ ਮੇਰੇ ਜਿਹੜਾ ਦਾਦਾ ਪੜਦਾਦਾ ਸੀ ਉਹ ਨਬੀ ਸੀ, ਪੈਗੰਬਰ ਸੀ। ਨਾ ਉਹ ਸਨ ਆਫ ਗੋਡ ਸੀ, ਉਹ ਆਮ ਸਧਾਰਨ ਬੰਦਾ ਸੀ। ਉਹਨੇ ਸਾਰੀ ਉਮਰ ਕਿਰਤ ਕੀਤੀ, ਪਰ ਜੋ ਕੁਛ ਉਹ ਮਨੁੱਖਤਾ ਨੂੰ ਦੇ ਕੇ ਗਿਆ ਕੋਈ ਵੀ ਨਹੀਂ ਦੇ ਸਕਿਆ। ਇਹ ਗੁਰੂ ਨਾਨਕ ਸਾਹਿਬ ਦਾ ਕਰੈਕਟਰ। And he was such a revolutionary since from his childhood. He opposed the caste system. He opposed a religion which oppressed the woman. He challenged the caste, creed, and religion as a child. ਅੱਜ ਅਸੀਂ ਹੁਣ ਸਿਆਣੇ ਬੰਦੇ ਆ, ਸਾਰੇ ਧੀਆਂ ਪੁੱਤਾਂ ਵਾਲੇ ਆ। ਅੱਜ ਘਰ ਦੇ ਬੰਦਿਆਂ ਨਾਲ ਕਿਸੇ ਗੱਲ ਤੇ ਸਾਡੀਆਂ ਵਿਚਾਰਾਂ ਨਾਲ ਮਿਲਦੀਆਂ ਹੁਣ ਤਾਂ ਕਹਿਣ ਲੱਗਿਆ ਸਾਨੂੰ ਡਰ ਲੱਗਦਾ। ਗੁਰੂ ਨਾਨਕ ਨੂੰ ਦੇਖੋ, ਛੋਟਾ ਜਿਹਾ ਨਿਆਣਾ ਜਨੇਊ ਨਹੀਂ ਪਾਉਂਦਾ। ਤੁਹਾਡਾ ਕੀ ਖਿਆਲ ਹੈ ਵੀ ਉਹਦੇ ਘਰ ਵਾਲਿਆਂ ਨੇ ਸਰੋਪਾ ਦਿੱਤਾ ਹੋਣਾ ਗੁਰੂ ਨਾਨਕ ਨੂੰ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ, ਤੂੰ ਜਨੇਊ ਨਹੀਂ ਪਾ ਰਿਹਾ। So he was such a revolutionary who has given so much to our humanity. Now let me come to the issue of genocide because we have a very limited time. The circumstances have been narrated by my friend very well. What happened with the Sikhs? Why it happened? That's the question. Why the Sikhs were facing atrocities? Not on 1984, let's go back. This wasn't the first Sikh genocide in 1984. There were previously 2 genocides in the days of the Mughal rule as well. One thing. And another thing is, why only the Sikhs face genocide in India? There is a larger Hindu community also live in India. They were under the Mughal rule as well. They had big ministries under all the Mughal. Even before Mughals, in the Muslim rule, they had a lot of ministries in the courts, the emperor's court. Why only the Sikhs? One reason. And that reason is identity. Given to you by no one other but Guru Nanak. A distinguished identity which is based on universal brotherhood, equality of the mankind, and serving others. That is the only identity given by the Guru, which the dominant religion and the ruling class of that subcontinent have never been able to absorb. ਜੇ ਆਪਾਂ ਜੈਨੋਸਾਈਡ ਦੀ ਗੱਲ ਕਰੀਏ ਤਾਂ ਕੁਝ ਚੀਜ਼ਾਂ ਸਾਨੂੰ ਆਪਣੇ ਮਨ 'ਚ ਰੱਖਣੀਆਂ ਚਾਹੀਦੀਆਂ। ਇੱਕ ਤਾਂ ਜਿਹੜੇ ਬੰਦੇ ਕਹਿੰਦੇ ਆ ਨਾ ਵੀ ਇਹ ਦੰਗੇ ਹੋਏ ਸੀ ਦਿੱਲੀ ਦੇ, ਇਹ ਟਰਮੀਨੋਲੋਜੀ ਬਦਲ ਲਓ। ਦੰਗੇ ਨਹੀਂ ਸੀਗੇ, ਜੈਨੋਸਾਈਡ ਸੀ, ਨਸਲਕੁਸ਼ੀ ਸੀ, ਘੱਲੂਘਾਰਾ ਸੀ। ਆਪਣੇ ਕਈ ਸਿਆਣੇ ਬੰਦੇ ਵੀ ਕਹੀ ਜਾਂਦੇ ਜੀ ਦਿੱਲੀ ਦੇ ਦੰਗੇ ਹੋਏ ਸੀ। ਇਹ ਇੰਡੀਅਨ ਸਰਕਾਰ ਦਾ ਨੈਰੇਟਿਵ ਆ। ਦੂਸਰਾ ਆਪਾਂ ਇਹ ਵੀ ਥੋੜਾ ਜਿਹਾ ਚੇਂਜ ਕਰੀਏ। Terry, I'm saying that this wasn't a communal violence or rioting. People usually say that it was rioting. Rioting is when 2 communities with equal force and power and access to weapons come together and kill each other. That's what you call rioting. It was clearly a genocide. And let me tell you one thing which many people miss. Do you know who was the first victim of that Sikh genocide? It wasn't a common Sikh. It was the President of India, Gyani Zail Singh. Read his memoirs. He was the president of the so-called world largest democracy. The moment he wasn't in the country, he was in Yemen at the time on an official visit. He writes, when I came back, I landed and I was just heading to the presidency. The first car which was attacked was my car of president. Not because he was a president, because he was a Sikh. And he writes, I phoned the Prime Minister of, then Prime Minister, Rajiv Gandhi, that look what's happening in the streets of Delhi. The Sikhs are being burnt alive. The women are being raped. Community is calling me, after all, I'm a Sikh, do something. He said, don't worry.
I will sort it out. He said, next day I phoned again, and then because there were no cell phones in those days, the phone lines were cut. President had no access to telephone to call any prime minister. So if a president is not safe in so-called world largest democracy during this period of genocide, who else would have been? Someone who was the head of that state. He was the first victim of the Sikh genocide. And talking about genocide, many people also, please change this narrative also. ਇਹ ਵੀ ਬਦਲ ਲਓ ਕਿ ਇੰਦਰਾ ਗਾਂਧੀ ਮਰੀ ਤੇ ਸਿੱਖਾਂ ਦਾ ਘੱਲੂਕਾਰਾ ਹੋ ਗਿਆ। ਇੰਦਰਾ ਗਾਂਧੀ ਨਾ ਵੀ ਮਰਦੀ ਤੇ ਸਿੱਖਾਂ ਦਾ ਇਹੀ ਹਾਲ ਹੋਣਾ ਸੀ। The way the lists were provided, genocide doesn't happen in 1 or 2 days. If it happens in 1 or 2 days, okay. ਕਹਿੰਦੇ ਪੰਜਾਬੀ ਚ ਬਹੁਤੀ ਗੱਲ ਕਰੋ। ਜਿਹੜੀ ਜੈਨੋਸਾਈਡ ਆ ਉਹ ਇਦਾਂ ਨਹੀਂ ਹੁੰਦੀ ਵੀ ਇੱਕੋ ਵਾਰੀ ਕੋਈ ਮਰ ਗਿਆ। ਜਦੋਂ ਮਹਾਤਮਾ ਗਾਂਧੀ ਤੋਂ ਵੱਡੀ ਤੇ ਇੰਦਰਾ ਗਾਂਧੀ ਨਹੀਂ ਸੀ ਨਾ। ਮਹਾਤਮਾ ਗਾਂਧੀ ਨੂੰ ਗੋਲੀ ਮਾਰੀ ਸੀ ਕਿਸੇ ਨੇ, ਕਿਉਂ ਨਹੀਂ ਕਿਸੇ ਦਾ ਕਤਲੇਆਮ ਹੋਇਆ, ਕਿਉਂ ਨਹੀਂ ਘੱਲੂਕਾਰਾ ਹੋਇਆ? ਸਿੱਖ ਪਰਿਵਾਰਾਂ ਦੀਆਂ ਲਿਸਟਾਂ ਕਿੰਨੇ ਦਿੱਤੀਆਂ? ਇੰਦਰਾ ਗਾਂਧੀ ਨਾ ਮਰਦੀ ਉੱਥੇ ਬੈਠੀ ਹੁੰਦੀ ਤਾਂ ਇਹ ਕੁਛ ਹੀ ਹੋਣਾ ਸੀ। You know, the public transport, which was under the control of the government, was provided to all these hooligans who were committing Sikh genocide. The radio, the TV, it propagated for the Sikhs to go through this genocide. And all the Sikhs in the army, they were curtailed, so they cannot interfere to defend the Sikhs. So that was Sikh genocide. Now looking at the numbers alone, there, according to the government of India, there were 3,884 people lost their life, all the Sikhs in this genocide. Now look at this. We say it was 35, 40,000 people. We just take government of India's records. In 3 days, about 4,000 lives, they agree with us. That means more than 1 Sikh life each minute. Have you seen such a massacre of any other community elsewhere in the world? And most importantly, what we need to change in our narrative, this wasn't just November 1984 or June 1984. It was a whole decade of Sikh genocide. ਆਪਾਂ ਜਿਹੜੇ ਇਹ ਗੱਲ ਵੀ ਕਰਦੇ ਆ ਨਾ ਕਿ ਜਿਹੜਾ ਸਿੱਖਾਂ ਦਾ ਘੱਲੂਕਾਰਾ ਹੋਇਆ ਜੀ, ਕਈ ਤੇ ਦੰਗੇ ਕਹੀ ਜਾਂਦੇ ਆ ਵੀ ਜੂਨ ਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਨਵੰਬਰ ਚ ਸਿੱਖਾਂ ਦਾ ਘੱਲੂਕਾਰਾ ਹੋ ਗਿਆ। ਇਹ ਵੀ ਆਪਣਾ ਨੈਰੇਟਿਵ ਬਦਲ ਲਵੋ। ਇਹ ਨਵੰਬਰ ਤੱਕ ਗੱਲ ਨਹੀਂ ਹੈਗੀ। ਜਿਹੜੇ ਵੁੱਡ ਰੋਜ਼ ਤੇ ਬਲੈਕ ਥੰਡਰ ਹੋਏ, ਜਿਹੜਾ ਸਿੱਖਾਂ ਦੀ ਨੌਜਵਾਨੀ ਦਾ ਘਾਣ 10 ਸਾਲਾਂ ਚ ਹੋਇਆ, ਜਿਹੜਾ 94-95 ਤੱਕ ਚੱਲਿਆ, ਉਹ ਘਾਣ ਜਿਹੜਾ ਵਾ ਉਹ ਜੈਨੋਸਾਈਡ ਹੀ ਸੀ, ਹੋਰ ਕੁਛ ਨਹੀਂ ਸੀਗੀ। ਛੋਟੇ ਛੋਟੇ ਸਿੱਖਾਂ ਦੇ ਨਿਆਣਿਆਂ ਨੂੰ ਜੇਲ੍ਹਾਂ ਚੁੱਕ ਕੇ ਟੈਰਰਿਸਟ ਕਹਿ ਕੇ ਬੰਦ ਕੀਤਾ ਗਿਆ। ਮੈਨੂੰ ਪੁੱਛੋ, ਲੋਕ ਮੈਨੂੰ ਕਹਿੰਦੇ ਨਾ ਤੁਹਾਡਾ ਸਿੱਖੀ ਨਾਲ ਕਿਉਂ ਇੰਨਾ ਪਿਆਰ ਆ ਤੁਸੀਂ? ਮੈਂ ਆਪਣੀ ਅੱਖਾਂ ਨਾਲ ਇਸ ਵਾਸਤੇ ਦੇਖਿਆ ਕਿ ਮੈਂ ਪਾਕਿਸਤਾਨ 'ਚ ਲਾਹੌਰ 'ਚ ਰਹਿੰਦਾ ਸੀ, ਮੇਰਾ 1980 ਦਾ ਬਰਥ ਆ। ਮੈਂ 13-14 ਸਾਲਾਂ ਦਾ ਨਿਆਣਾ ਸੀਗਾ ਤੇ ਸਾਡਾ ਪਰਿਵਾਰ 'ਚ ਸ਼ੁਰੂ ਦਾ ਹੀ ਬਹੁਤ ਸਤਿਕਾਰ ਹੈ ਸਿੱਖਾਂ ਦਾ। ਜਦੋਂ ਹੜ੍ਹ ਆਉਂਦੇ ਸੀ ਨਾ, ਉਸ ਜ਼ਮਾਨੇ 'ਚ ਜਿਹੜੇ ਲੋਕਾਂ ਨੂੰ ਪਤਾ ਵੀ 90s ਦੇ ਵਿੱਚ ਹੜ੍ਹ ਬਹੁਤ ਆਉਂਦੇ ਸੀ, ਇੰਡੀਅਨ ਸਰਕਾਰ ਪਾਣੀ ਬਹੁਤ ਛੱਡਦੀ ਸੀ ਦਰਿਆਵਾਂ 'ਚ। ਮੇਰੇ ਪਿਤਾ ਜੀ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਰੱਖੇ, ਉਹਨਾਂ ਨੂੰ ਸੇਵਾ ਦਾ ਬਹੁਤ ਸ਼ੌਕ ਸੀ। ਤਾਂ ਜਦੋਂ ਹੜ੍ਹ ਆਉਂਦਾ ਸੀ ਨਾ ਤਾਂ ਘਰ ਆ ਕੇ ਬਹੁਤ ਦੁਖੀ ਹੁੰਦੇ ਸੀ। ਕਹਿੰਦੇ ਸੀ ਵੀ ਉੱਥੋਂ ਬਹੁਤ ਸਾਰੇ ਸਿੱਖਾਂ ਦੀਆਂ ਲਾਸ਼ਾਂ ਟੌਰਚਰ ਹੋਈਆਂ, ਦਰਿਆ 'ਚ ਰੁੜ ਕੇ ਪਾਕਿਸਤਾਨ ਆ ਗਈਆਂ, ਉਹਨਾਂ ਦਾ ਸੰਸਕਾਰ ਕਰਨ ਵਾਲਾ ਕੋਈ ਨਹੀਂ। ਮੇਰੇ ਪਿਓ ਨੇ ਉਹਨਾਂ ਲੋਕਾਂ ਦਾ ਸੰਸਕਾਰ ਕਰਾਇਆ ਸੀ। ਮੈਨੂੰ ਇਸ ਵਾਸਤੇ ਸਿੱਖਾਂ ਦਾ ਦੁੱਖ ਹੈ। So I have lived through that trauma of my childhood. ਮੈਂ ਆਪਣੀ ਅੱਖੀਂ ਲਾਸ਼ਾਂ ਦੇਖੀਆਂ। That was your genocide. ਜਿਹੜੇ ਅੱਜ ਇੱਥੇ ਬੈਠੇ ਆ ਨਾ, ਜਿਹੜੇ ਕਹਿੰਦੇ ਆ ਭੁੱਲ ਜਾਓ, ਕੋਈ ਨਹੀਂ, ਗੱਲ ਅੱਗੇ ਵਧੋ। ਸਿੱਖਾਂ ਨੇ ਕੋਈ ਠੇਕਾ ਨਹੀਂ ਲਿਆ ਹਰ ਵਾਰੀ ਘੱਲੂਕਾਰੇ ਕਰਾਉਣ ਦਾ। ਇੱਕ ਹੋਰ ਕੌਮ ਦਾ ਘੱਲੂਕਾਰਾ ਹੋਇਆ, ਯਹੂਦੀ ਕੌਮ ਦਾ। ਉਹਨਾਂ ਨੇ ਇੱਕ ਮੋਟੋ ਅਡਾਪਟ ਕਰ ਲਿਆ, ਨੈਵਰ ਅਗੇਨ। ਸਿੱਖਾਂ ਨੇ ਕੋਈ ਠੇਕਾ ਨਹੀਂ ਲਿਆ ਵੀ ਆਪਣੀ ਨੌਜਵਾਨੀ ਨੂੰ ਦਾ ਘਾਣ ਕਰਾਉਣਾ, ਧੀਆਂ ਦੀ ਬੇਪੱਤੀ ਕਰਨੀ ਤੇ ਫਿਰ ਤਿਰੰਗੇ ਨੂੰ ਸਲਾਮ ਕਰੀ ਜਾਣਾ। ਮੈਂ ਇਸ ਵਾਸਤੇ ਸਿੱਖਾਂ ਨੂੰ ਕਹਿੰਦਾ, ਆਪਣੇ ਅੰਦਰ ਜੁਰਤ ਪੈਦਾ ਕਰੋ। ਗੁਰੂ ਨਾਨਕ ਦਾ ਅੱਜ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਗੁਰੂ ਨਾਨਕ ਸਾਹਿਬ ਉਹ ਸੀ ਜਿਨ੍ਹਾਂ ਨੇ ਬਾਬਰ ਨੂੰ ਜਾਬਰ ਕਿਹਾ, ਜਿਨ੍ਹਾਂ ਨੇ ਇਬਰਾਹੀਮ ਲੋਧੀ ਨੂੰ ਲਲਕਾਰਿਆ ਇਸ ਵਾਸਤੇ ਕਿ ਉਹਨੇ ਆਪਣੇ ਪੂਰੇ ਘਰ ਦਾ ਘਾਣ ਕਰਾਇਆ ਸੀ। ਇਬਰਾਹੀਮ ਲੋਧੀ ਨੇ ਵੀ ਜਦੋਂ ਉਹ ਰਾਜ ਤੇ ਬੈਠਾ, ਜਿਹੜਾ ਕਿਹਾ ਨਾ ਕਲ ਕਾਤੀ ਰਾਜੇ ਕਾ ਸਾਈ, ਉਹ ਕਾਸਾਈ ਇਸ ਵਾਸਤੇ ਕਿਹਾ ਕਿ ਇਬਰਾਹੀਮ ਲੋਧੀ ਨੇ ਆਪਣੇ ਭਰਾ ਨੂੰ ਮਰਵਾਇਆ ਸੀਗਾ। ਤੇ ਉਸ ਕੋਰਟ 'ਚ ਜਿੰਨੇ ਵੱਡੇ ਉਹਦੇ ਪਿਓ ਦੇ ਛੱਡੇ ਹੋਏ ਸੀਗੇ ਐਡਵਾਈਜ਼ਰ, ਉਹਨਾਂ ਸਾਰਿਆਂ ਦਾ ਘਾਣ ਕੀਤਾ ਸੀ। ਗੁਰੂ ਨਾਨਕ ਤੇ ਏਡੀ ਜੁਰਤ ਸੀ
ਅੱਜ ਸਾਡੇ 'ਚ ਜਿਹੜੀਆਂ ਛੋਟੀਆਂ ਛੋਟੀ ਹਿੰਦੂ ਤਵੀ ਸਰਕਾਰਾਂ ਵਾ ਉਹਦੇ ਸਾਹਮਣੇ ਵੀ ਆਪਣੇ ਹੱਕ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਇੱਥੇ ਬੰਦੇ ਡਰ ਜਾਂਦੇ, ਲੱਤਾਂ ਕੰਬਣ ਲੱਗ ਪੈਂਦੀਆਂ। ਜੇ ਕਦੇ ਕੌਮ ਦੇ ਆਪਣੇ ਕੌਮੀ ਘਰ ਦੀ ਗੱਲ ਕਰੋ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਡਰ ਜਾਂਦੇ ਆ। ਗੁਰੂ ਨੇ ਐਵੇਂ ਨਹੀਂ ਸੀ ਕਿਹਾ, ਜੋ ਤੋ ਪ੍ਰੇਮ ਖਿਲਨ ਕਾ ਚਾਹੋ ਸਿਰ ਤਰ ਤਲੀ ਗਲੀ ਮੇਰੀ ਆਓ। ਇਹ ਆ ਗੁਰੂ ਦਾ ਵਿਚਾਰ। ਜੇ ਤਾਂ ਉੱਤੇ ਪਹਿਰਾ ਦੇ ਸਕਦੇ ਹੋ ਤੇ ਗੁਰੂ ਦੇ ਸਿੱਖ ਹੈ। ਆਪਣੇ ਅੰਦਰ ਉਹ ਚੀਜ਼ ਪੈਦਾ ਕਰੋ। ਗੱਲ ਲੰਮੀ ਹੋ ਜਾਊਗੀ, ਮੈਂ 2-3 ਚੀਜ਼ਾਂ ਕਰਕੇ ਤੇ ਫਤਿਹ ਬੁਲਾ ਦਿਆਂਗੇ ਆਪਾਂ। ਮੈਂ ਹੁਣ ਉਹ ਅੰਗਰੇਜ਼ੀ 'ਚ ਨਹੀਂ ਕਹਿਣੀਆਂ, ਇਹ ਕੁਛ ਮੇਰੀ ਮਨ ਦੀਆਂ ਗੱਲਾਂ ਜਿਹੜੀਆਂ ਮੈਂ ਸੰਗਤ ਦੇ ਸਾਹਮਣੇ ਰੱਖਣਾ ਚਾਹੁੰਦਾ, ਖਾਸ ਤੌਰ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸੰਬੰਧ 'ਚ। ਪਹਿਲੀ ਗੱਲ ਤਾਂ ਇਹ ਆ ਵੀ ਆਪਾਂ ਜਿਹੜਾ ਗੁਰੂ ਸਾਹਿਬ ਦੇ ਨਾਲ ਦੇਵ ਲਾਈ ਜਾਂਦੇ ਆ। ਹਰ ਬੰਦਾ ਗੁਰੂ ਨਾਨਕ ਨਾਲ ਦੇਵ ਜ਼ਰੂਰ ਲਾਉਂਦਾ। ਗੁਰੂ ਨਾਨਕ ਰੱਬ ਦਾ ਬੰਦਾ ਸੀ, ਇੱਕ ਓਂਕਾਰ ਨਾਲ ਜੋੜ ਕੇ ਗਿਆ। ਉਹ ਦੇਵੀ ਦੇਵਤਾ ਨਹੀਂ ਸੀਗਾ। ਤੇ ਜਿਹੜੀ ਮੂਰਤੀ ਪੂਜਾ ਸਿੱਖੀ 'ਚ ਨਹੀਂ ਹੈਗੀ। ਜਿਹੜਾ ਮੈਂ ਸਮਝ, ਜਿੰਨਾ ਕੋ ਮੈਂ ਜੇ ਗਲਤ ਸਮਝਣਾ ਮੈਂ ਪਹਿਲਾਂ ਹੀ ਮਾਫੀ ਮੰਗ ਲਾਂ। ਜਿਹੜਾ ਮੇਰਾ ਸੋਚ ਆ, ਅੱਜ ਲੋਕ ਗੁਰੂ ਨਾਨਕ ਦੀਆਂ ਮੂਰਤੀਆਂ ਬਣਾਉਂਦੇ ਆ ਤੇ ਸੋਭਾ ਸਿੰਘ ਦਾ ਬਣਾਇਆ ਹੋਇਆ ਗੁਰੂ ਨਾਨਕ ਘਰ ਦੇ ਵਿੱਚ ਅਸਾਂ ਲਾਇਆ। ਮੈਨੂੰ ਇਹ ਦੱਸੋ ਵੀ ਜਿਸ ਬੰਦੇ ਨੇ ਹਜ਼ਾਰਾਂ ਮੀਲ ਸਫ਼ਰ ਕੀਤਾ ਹੋਵੇ, ਉਹਦੇ ਏਡੇ ਏਡੇ ਵੱਡੇ ਪਿੰਨੇ ਹੋਣੇ ਆ। ਜਿਨੇ ਬ੍ਰਾਹਮਣ, ਮੁੱਲਾ ਤੇ ਜੋਗੀ ਨੂੰ ਕ੍ਰਿਟੀਸਾਈਜ਼ ਕੀਤਾ ਹੋਇਆ, ਉਹਨੇ ਗਲ ਦੇ ਵਿੱਚ ਵੱਡੀ ਮਾਲਾ ਪਾ ਕੇ ਬੈਠੇ ਹੋਣਾ। ਅਸੀਂ ਆਪਣੇ ਘਰਾਂ 'ਚ ਗੁਰੂ ਨਾਨਕ ਦੇਵ ਜੇ ਪੋਰਟਰੇਟ ਲਾਏ ਆ, ਵੀ ਲੱਗਦਾ ਵੀ ਗੁਰੂ ਸਾਹਿਬ ਸਾਰਾ ਦਿਨ ਕੀਰਤਨ ਹੀ ਸੁਣਦੇ ਸੀਗੇ ਤੇ ਮਰਦਾਨਾ ਰਬਾਬ ਜਾਂਦਾ ਹੋਣਾ। ਗੁਰੂ ਸਾਹਿਬ ਬਸ ਗਿਆਨ ਧਿਆਨ 'ਚ ਹੀ ਹੋਣੇ। ਜਿਨ੍ਹਾਂ ਪੂਰੀ ਦੁਨੀਆ ਗਾਈ, ਉਹ ਇੱਦਾਂ ਦੇ ਨਹੀਂ ਹੋਣੇ। ਬਾਣੀ ਦੇ ਨਾਲ ਜੁੜੋ, ਕਿਉਂਕਿ ਗੁਰੂ ਹੈ ਬਾਣੀ, ਬਾਣੀ ਹੈ ਗੁਰੂ। ਇਹ ਜਿਹੜੀਆਂ ਸੋਭਾ ਸਿੰਘ ਦੀਆਂ ਲਾਈਆਂ ਹੋਈਆਂ ਪਿੰਡੀਆਂ, ਇੱਥੇ ਹਟਾ ਕੇ ਘਰ ਬਾਣੀ ਲਾਓ। ਗੁਰੂ ਸਾਹਿਬ ਨੇ ਤਾਂ ਘਰ ਘਰ ਧਰਮਸਾਲ ਦਾ ਕਿਹਾ ਸੀ। ਅਸੀਂ ਹੁਣ ਕਹਿੰਦੇ ਆ ਵੀ ਨਹੀਂ, ਕੀਰਤਨ ਨਹੀਂ ਕਰਨਾ, ਮਹਾਰਾਜ ਦੇ ਅੱਗੇ ਮੱਥਾ ਟੇਕਨੇ ਆ, ਮਹਾਰਾਜ ਕੋਲੋਂ ਸਿੱਖਿਆ ਵੀ ਲੈਣੀ ਹੈ। ਗੁਰੂ ਗ੍ਰੰਥ ਸਾਹਿਬ ਨੂੰ, ਜਗਤ ਗੁਰੂ ਨੂੰ ਗੁਰਤਾ ਗੱਦੀ ਇਸ ਵਾਸਤੇ ਪ੍ਰਾਪਤ ਹੈ ਵੀ ਇਹ ਲਿਵਿੰਗ ਗੁਰੂ ਨੇ, ਇਹਨਾਂ ਕੋਲੋਂ ਹਰ ਵਕਤ ਸਿੱਖਿਆ ਲੈਣੀ ਹੈ। ਅਸੀਂ ਹੁਣ ਕਹਿੰਦੇ ਆ ਕਿ ਉਹਨਾਂ ਨੂੰ ਬੁਲਾ ਲਓ, ਫਲਾਣੇ ਨੂੰ ਬੁਲਾ ਲਓ, ਇੰਨੇ ਕਰਾ ਲਓ, ਉਹਨੇ ਕਰਾ ਲਓ, 84 ਕਰਾ ਲਓ, ਫਲਾਣ ਕਰਾ ਲਓ। ਗੁਰੂ ਨਾਨਕ ਨੇ ਕਰਮਕਾਂਡ ਤੋਂ ਕੌਮ ਨੂੰ ਕੱਢਿਆ, ਕੌਮ ਅੱਜ ਫਿਰ ਕਰਮਕਾਂਡ 'ਚ ਪੈਂਦੀ ਆ। ਗੁਰੂ ਨਾਨਕ ਹਰ ਤਰ੍ਹਾਂ ਦਾ ਕ੍ਰਿਸ਼ਮਾ ਕਰ ਸਕਦੇ ਸੀ, ਕਦੇ ਨਹੀਂ ਕੀਤਾ। ਅੱਜ ਅਸੀਂ ਬਾਬਿਆਂ ਕੋਲ ਜਾ ਕੇ ਕੁੜੀਆਂ ਮੁੰਡੇ ਮੰਗਨੇ ਆ। ਗੁਰੂ ਨਾਨਕ ਨੀਚਾ ਅੰਦਰ ਨੀਚ ਜਾਤ ਦੀ ਗੱਲ ਕਰਕੇ ਗਿਆ। ਅੱਜ ਗੁਰਦੁਆਰਿਆਂ ਆ, ਛਿੰਬਿਆਂ ਦਾ ਗੁਰਦੁਆਰਾ, ਫਲਾਣੇ ਦਾ ਗੁਰਦੁਆਰਾ, ਅਸੀਂ ਫਿਰ ਜਾਤ ਪਾਤ 'ਚ ਪਈ ਜਾਂਦੇ ਆ। ਇਹ ਗੁਰੂ ਨਾਨਕ ਦਾ ਸਿਧਾਂਤ ਨਹੀਂ ਹੈਗਾ। ਗੁਰੂ ਨਾਨਕ ਉਹ ਸੀ ਜਿਹੜੇ ਮੁਸਲਮਾਨਾਂ ਕੋਲ ਵੀ ਗਏ, ਜਿਹੜੇ ਬਗਦਾਦ ਵੀ ਗਏ, ਜਿਹੜੇ ਮੱਟਾਂ ਤੇ ਵੀ ਗਏ, ਹਰ ਇੱਕ ਦੇ ਨਾਲ ਗੱਲ ਕੀਤੀ। ਅਸੀਂ ਅੱਜ ਕਰਨੇ ਨਾ ਇੰਟਰਫੇਅਰ ਡਾਇਲੌਗ ਦੀ ਗੱਲ, ਗੁਰੂ ਨਾਨਕ ਨੇ ਹਰ ਇੱਕ ਦੇ ਨਾਲ ਇੰਟਰਫੇਅਰ ਡਾਇਲੌਗ ਕਰਨ ਦੀ ਗੱਲ ਕੀਤੀ। ਅਸੀਂ ਇੰਟਰਫੇਅਰ ਡਾਇਲੌਗ ਤੇ ਕੀ ਕਰਨਾ, ਅਸੀਂ ਇੰਟਰਫੇਅਰ ਡਾਇਲੌਗ ਨਹੀਂ ਕਰਨ ਨੂੰ ਤਿਆਰ। ਇੱਕ ਸਿੱਖ ਦੂਸਰੇ ਨਾਲ ਬਹਿ ਕੇ ਵਿਚਾਰਨ ਨੂੰ ਤਿਆਰ ਨਹੀਂ। ਸਾਡਾ ਹਉਮਾ ਹੰਕਾਰ ਇੰਨਾ ਵਧਿਆ ਹੋਇਆ। ਇੱਕ ਕਹਿੰਦਾ ਉਹ ਗੱਦਾਰ ਆ, ਉਹ ਕਹਿੰਦਾ ਉਹ ਗੱਦਾਰ ਆ, ਉਹ ਕਹਿੰਦਾ ਇਹ ਏਜੰਟ ਆ, ਉਹ ਕਹਿੰਦਾ ਇਹ ਏਜੰਟ ਆ, ਇਹ ਮੇਰਾ ਗੁਰਦੁਆਰਾ ਵਾ, ਆ ਫਲਾਣੀ ਕਮੇਟੀ ਦਾ ਗੁਰਦੁਆਰਾ ਵਾ। ਇਹ ਗੁਰਦੁਆਰੇ, ਗੁਰੂ ਘਰ ਗੁਰੂ ਦੇ ਨੇ, ਤੁਹਾਡੇ ਮੇਰੇ ਕਮੇਟੀਆਂ ਦੇ ਨਹੀਂ ਹੈਗੇ। ਆਪਣੇ ਅੰਦਰੋਂ ਇਹ ਚੀਜ਼ ਜਿਹੜੀ ਆ ਮੁਕਾ ਦਿਓ। ਸੋ ਜੇ ਤੇ ਗੁਰੂ ਦੇ ਬਾਰੇ ਗੱਲ ਕਰਨਾ, ਗੁਰੂ ਦੇ ਨਾਂ ਦੇ ਲੰਗਰ ਲਾਣਾ ਬਹੁਤ ਉੱਚੀ ਗੱਲ ਆ। The world has seen how Guru's langar have served the world in the COVID. How many Sikhs have gone out and served. That is such a great thing for us. ਪਰ ਜਿਹੜਾ ਲੰਗਰ ਆ ਉਹ ਰੱਜਿਆਂ ਨੂੰ ਰਜਾਉਣ ਲਈ ਨਹੀਂ ਹੈਗਾ। ਗੁਰੂ ਦਾ ਲੰਗਰ ਜਿਹੜਾ ਵਾ ਉਹ ਭੁੱਖਿਆਂ ਵਾਸਤੇ ਆ। ਤੇ ਲੰਗਰ ਇਹ ਨਹੀਂ ਹੈਗਾ ਵੀ ਘਰੋਂ ਫੋਨ ਕਰਕੇ ਤੁਸੀਂ ਕਹੋ ਜੀ ਅੱਜ ਗੁਰੂ ਘਰ ਪੀਜ਼ਾ ਬਣਿਆ ਜੀ, ਇਹਦਾ ਮੈਨਿਊ ਕੀ ਹੋਊਗਾ। ਤੇ ਅਖੀਰਲੀ ਗੱਲ, ਇਹ ਕੁਛ ਗੱਲਾਂ ਸ਼ਾਇਦ ਤੁਹਾਨੂੰ ਮਾੜੀਆਂ ਲੱਗਣ, ਪਰ ਮੇਰੇ ਇਹ ਦਿਲ ਦੀਆਂ ਗੱਲਾਂ, ਮੇਰੇ ਮਨ ਨੂੰ ਗੁਰੂ ਦੀ ਪੀੜ ਆ, ਇਸ ਵਾਸਤੇ ਕਰ ਰਿਹਾ। ਇੱਕ ਗੱਲ ਹੋਰ ਵੀ, ਇੱਥੇ ਕੋਈ ਨੱਚਣ ਗਾਉਣ ਵਾਲਾ ਆ ਜਾਏ ਨਾ, ਆਹ ਸ਼ੋਅ ਵਿਕਦੇ ਆ, ਮਿਲੀਅਨ ਆਫ ਡਾਲਰਸ ਬਣਾ ਕੇ ਜਾਂਦਾ। ਵੱਧ ਕੇ ਲੋਕ ਜਾਂਦੇ ਆ ਸੱਭਿਆਚਾਰਕ ਪ੍ਰੋਗਰਾਮ ਦੇਖਣ। ਇਹ ਜਿਹੜੇ ਸੱਭਿਆਚਾਰਕ ਪ੍ਰੋਗਰਾਮਾਂ 'ਤੇ ਇੰਨਾ ਪੈਸਾ ਖਰਚਦੇ ਹੋ ਨਾ, ਕਦੇ ਦਿੱਲੀ 'ਚ ਉਹਨਾਂ ਆਪਣੀਆਂ ਮਾਵਾਂ ਭੈਣਾਂ ਨੂੰ ਜਿਨ੍ਹਾਂ ਨੇ ਇਹ ਕੁਛ ਹੰਡਾਇਆ, ਉਹਨਾਂ ਦੀ ਹਾਲਤ ਜਾ ਕੇ ਦੇਖੋ। ਮੈਂ ਦੇਖਿਆ ਜਾ ਕੇ ਉੱਥੇ ਗਰਾਊਂਡ 'ਤੇ, ਜਿਹਨੂੰ ਤੁਸੀਂ ਸਾਹਮਣੇ ਛਾਵਾਂ ਦੇਖਦੇ ਹੋ, ਤੁਹਾਡਾ ਪਰਸਪੈਕਟਿਵ ਬਦਲ ਜਾਂਦਾ। ਉਹਨਾਂ 'ਚ ਕਈ ਅਜਿਹੀਆਂ ਵੀ ਆ ਜਿਹੜੀਆਂ ਉਹਨਾਂ ਹਿੰਦੂਆਂ ਦੇ ਘਰਾਂ 'ਚ ਅੱਜ ਕੱਲ੍ਹ ਭਾਂਡੇ ਮਾਂਜਦੀਆਂ ਜਿਨ੍ਹਾਂ ਨੇ ਉਹਨਾਂ ਦਾ ਘੱਲੂਘਾਰਾ ਕੀਤਾ ਸੀ। ਤੁਹਾਡੀਆਂ ਗੋਲਕਾਂ ਕਿਸ ਕੰਮ ਆਉਣਗੀਆਂ। ਅਖੀਰਲੀ ਗੱਲ, ਪੰਜਾਬ 'ਚ ਹੁਣ ਫਿਰ ਇੱਕ, ਮੈਂ ਕਦੇ ਕਿਸੇ ਦੀ ਉੱਤੇ ਗੱਲ ਨਹੀਂ ਕਰਦਾ, ਮੈਂ ਕੋਈ ਨੇਤਾ ਵੀ ਨਹੀਂ ਹੈਗਾ ਤੇ ਨਾ ਮੈਨੂੰ ਕੋਈ ਪੋਲੀਟੀਕਲ ਸਟੇਟਮੈਂਟਸ ਦੇਣ ਦਾ ਚਾਅ ਆ। ਪੰਜਾਬ 'ਚ ਇਸ ਵੇਲੇ ਇੱਕ ਅਜੀਬ ਜੀ ਸਿਚੁਏਸ਼ਨ ਬਣ ਰਹੀ ਹੈ ਕਨਵਰਜਨ ਦੀ। ਗੁਰੂ ਨਾਨਕ ਦੇ ਸਿਧਾਂਤ 'ਚ ਇੰਨੀ ਤਾਕਤ ਆ,
ਇੰਨਾ ਜ਼ੋਰ ਆ ਵੀ ਹੋਰ ਕੋਈ ਧਰਮ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਜੇ ਮੁਸਲਮਾਨਾਂ ਨੇ ਸੁਣਿਆ ਮੇਰੇ ਤੇ ਬਲੈਸਫੇਮੀ ਲਾ ਦੇਣਗੇ। ਪਰ ਗੁਰੂ ਦਾ ਸਿਧਾਂਤ ਇੱਦਾਂ ਤਗੜਾ ਵਾ ਕਿ ਉਹਨੂੰ ਨਾ ਕੋਈ ਮਿਟਾ ਸਕਦਾ, ਨਾ ਉਹਦਾ ਮੁਕਾਬਲਾ ਕਰ ਸਕਦਾ। ਉਹਦਾ ਪ੍ਰਚਾਰ ਕਰਨ ਦੀ ਲੋੜ ਆ। ਗੁਰੂ ਨਾਨਕ ਨੇ ਇੱਕ ਰਾਹ ਦਿਖਾਇਆ, ਉਸ ਰਾਹ ਤੇ ਟੁਰਨ ਦੀ ਲੋੜ ਹੈ। ਜਿਹੜਾ ਪੰਥ ਆ, ਜਿਹੜਾ ਰਾਹ ਆ, ਇਹ ਤੇ ਆਪਾਂ ਟੁਰਨ ਨੂੰ ਤਿਆਰ ਨਹੀਂ ਹੈਗੇ। ਤੇ ਜਿਹੜੀਆਂ ਕੌਲਾਂ ਵੀ ਫਲਾਣੇ ਨੂੰ ਮਾਰ ਦਿਓ, ਆਹ ਕਰ ਦਿਓ, ਇਹ ਗੁਰੂ ਦਾ ਸਿਧਾਂਤ ਨਹੀਂ ਹੈਗਾ। ਗੁਰੂ ਸਾਹਿਬ ਬਗਦਾਦ ਗਏ, ਉਹਨਾਂ ਇਹ ਤਾਂ ਨਹੀਂ ਕਿਹਾ ਮੁਸਲਮਾਨਾਂ ਨੂੰ ਮਾਰੋ। ਇੱਥੇ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਇੱਕ ਵੀ ਬੰਦਾ ਫਾਹੇ ਨਹੀਂ ਲੱਗਾ। ਕੁਰਾਨ ਜਿਹੜਾ 1 ਲੱਖ 'ਚ ਉਹਨੇ ਖਰੀਦਿਆ। ਇਹ ਆ ਗੁਰੂ ਸਾਹਿਬ ਦਾ ਤਰੀਕਾ। ਮੈਂ ਪਿੱਛੇ ਚਰਚ ਆਫ ਇੰਗਲੈਂਡ ਵਾਲਿਆਂ ਨਾਲ ਗੱਲ ਕਰਦਾ ਸੀ ਕਿ ਜਿਹੜੀ ਅਨਐਥੀਕਲ ਕਨਵਰਜਨ ਚੱਲ ਰਹੀ ਹੈ ਪੰਜਾਬ 'ਚ, ਰੁਕਣੀ ਚਾਹੀਦੀ ਆ। ਉਹਨਾਂ ਨੇ ਇਸ ਗੱਲ ਤੇ ਸਹਿਮਤੀ ਕੀਤੀ। ਇਹ ਆ ਗੁਰੂ ਦਾ ਰਾਹ ਕਿ ਜਿਹਦੇ ਨਾਲ ਮਸਲਾ ਹੈਗਾ ਉਹਦੇ ਨਾਲ ਬਹਿ ਕੇ ਵਿਚਾਰ ਕੇ ਗੱਲ ਮੁਕਾਓ। ਕਿਉਂ ਜੇ ਅਸੀਂ ਕਿਸੇ ਹੋਰ ਰਾਹ ਵਾਲੇ ਪਾਸੇ ਟੁਰਾਂਗੇ ਤੇ ਉਹਦੇ ਨਾਲ ਸਿੱਖੀ ਨੂੰ ਢਾਲ ਲੱਗੂਗੀ। ਸਿਰਫ ਉੱਥੇ ਨਹੀਂ ਲੱਗੂਗੀ, ਇੱਥੇ ਵੀ ਲੱਗੂਗੀ। ਟੈਰੀ ਮੀਜ਼ਾ ਵਰਗੇ ਲੋਕ ਜਿਹੜੇ ਅੱਜ ਤੁਹਾਡੀ ਸਿੱਖ ਜੈਨੋਸਾਈਡ ਲਈ ਤੁਹਾਡੇ ਨਾਲ ਖਲੋਂਦੇ ਨੇ, ਤੇ ਹੋਰ ਬਹੁਤ ਸਾਰੀਆਂ ਕ੍ਰਿਸਚਨ ਜਥੇਬੰਦੀਆਂ ਤੇ ਹੋਰ ਜਿਹੜੇ ਕਾਂਗਰਸਮੈਨ ਸਾਡੇ ਕੌਕਸ ਦੇ ਨੇ, ਜਿਹੜੇ ਅੱਜ ਸਾਡੀ ਕੌਮ ਦੇ ਘੱਲੂਕਾਰੇ ਦੀ ਗੱਲ ਕਰਦੇ ਨੇ, ਸਾਡੇ ਹਿਊਮਨ ਰਾਈਟਸ ਦੀ ਗੱਲ ਕਰਦੇ, ਉਹ ਤੁਹਾਡੇ ਨਾਲ ਖਲੋਣ ਨਹੀਂ ਲੱਗੇ। ਫਿਰ ਕੌਮ ਜਿਹੜੀ ਆ ਉਹਨੂੰ ਜਿਹੜਾ ਹੈ ਉਹ ਮੱਤ ਤੇ ਸੋਚ, ਐਵੇਂ ਨਹੀਂ ਆਪਾਂ ਅਰਦਾਸ ਕਰਦੇ ਮੱਤ ਪੱਤ ਦੇ ਦੀ ਰਾਖੀ ਦੀ, ਉਹਦੀ ਰਾਖੀ ਦੀ ਹੁਣ ਇਸ ਸਮੇਂ ਬਹੁਤ ਲੋੜ ਆ। ਮੈਂ ਟੈਰੀ ਮੀਜ਼ਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ, ਔਰ ਅਮਰੀਕਨ ਸਿੱਖ ਕੌਕਸ ਦਾ ਵੀ, ਕਿ ਇਹਦੇ ਨਾਲ ਜੁੜੇ ਜਿੰਨੇ ਵੀ ਕਾਂਗਰਸਮੈਨ ਨੇ ਉਹਨਾਂ ਨੇ ਹਮੇਸ਼ਾ ਜਿਹੜੇ ਸਿੱਖਾਂ ਦੇ ਮਨੁੱਖੀ ਅਧਿਕਾਰ ਆ, ਕਾਂਗਰਸ 'ਚ ਬਹੁਤ ਸਾਰਾ ਉੱਤੇ ਕੰਮ ਹੋਇਆ। ਇਸ ਵਾਸਤੇ ਕਈ ਵਾਰੀ ਲੋਕ ਪੁੱਠਾ ਪ੍ਰਚਾਰ ਵੀ ਇਹਦੇ ਬਾਰੇ ਕਰਦੇ ਆ। ਕਾਂਗਰਸਮੈਨ ਜੌਨ ਗੈਰਾਮੈਂਡੀ, ਡੇਵਿਡ ਵੈਲਾਡਿਓ, ਇਹਨਾਂ ਨੇ ਬਹੁਤ ਵੱਧ ਕੇ ਸਿੱਖ ਕੌਮ ਦੇ ਅਸੀਂ ਕਈ ਇੱਥੇ ਬਰੀਫਿੰਗਸ ਇਹਨਾਂ ਕਰਾਈਆਂ, ਹੀਅਰਿੰਗਸ ਕਰਾਈਆਂ, ਤੇ ਅੱਜ ਅਸੀਂ ਉਸ ਪਾਸੇ ਵੱਧ ਰਹੇ ਹਾਂ। ਸੋ ਇੰਨੀਆਂ ਹੀ ਕੋਈ ਬੇਨਤੀਆਂ ਪ੍ਰਵਾਨ ਕਰਿਓ ਬੋਲਦਿਆਂ ਹੋਇਆਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਸੀ ਜਿਹੜੀਆਂ ਥੋੜ੍ਹੀਆਂ ਸਖਤ ਵੀ ਸੀਗੀਆਂ, ਪਰ ਮੇਰੇ ਦਿਲ ਦੀਆਂ ਗੱਲਾਂ ਸੀਗੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਇਦ ਇਕਤੇਦਾਰ ਚੀਮਿਆਂ ਵਰਗਿਆਂ ਦਾ ਧੰਨਵਾਦ ਕਰਨ ਲਈ ਵੀ ਲਫ਼ਜ਼ ਛੋਟੇ ਪੈ ਜਾਂਦੇ ਆ। ਅਰਦਾਸ ਹੀ ਕਰ ਸਕਦੇ ਹਾਂ ਸੰਗਤੀ ਰੂਪ ਦੇ ਵਿੱਚ ਅਕਾਲ ਪੁਰਖ ਇਹਨਾਂ ਦੇ ਹਮੇਸ਼ਾ ਅੰਗ ਸੰਗ ਸਾਹੀ ਰਹੇ, ਇਸ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿਣ। ਤੇ ਹੁਣ 5-7 ਮਿੰਟ ਲਈ ਡਾਕਟਰ ਪ੍ਰਿਤਪਾਲ ਸਿੰਘ, ਜੋ ਸਿੱਖ ਕੌਕਸ ਕਮੇਟੀ ਜੋ ਆਪਣੀ ਬਣਾਈ ਹੋਈ ਆ ਕਾਂਗਰਸਮੈਨਾਂ ਦੀ, ਉਹਦੇ ਡਾਇਰੈਕਟਰ ਵੀ ਨੇ, AGPC ਦੇ ਵੀ ਨੇ। ਉਸ ਤੋਂ ਬਾਅਦ ਆਪਾਂ ਟੈਰੀ ਮੇਜਾ ਦੇ ਦੂਸਰਿਆਂ ਨੇ ਵੀ ਬੋਲਣਾ, ਤੇ ਆਪਾਂ ਨੂੰ ਜੋ ਲੈ ਕੇ ਆਏ ਨੇ ਉਹ ਸਰਟੀਫਿਕੇਟ ਵੀ ਦੇਣਾ, ਤੇ ਸੰਗਤਾਂ ਨੂੰ ਬੇਨਤੀ ਆ ਇਸ ਤਰ੍ਹਾਂ ਸਜੇ ਰਹਿਣ ਲਈ। ਡਾਕਟਰ ਪ੍ਰਿਤਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੋਂ ਦੀਆਂ ਸੰਗਤਾਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦਾ ਆਗਮਨ ਪੁਰਬ ਮਨਾ ਰਹੀਆਂ ਨੇ। ਜਿੱਥੇ ਆਪ ਸਭ ਨੂੰ, ਉੱਥੇ ਸਮੁੱਚੇ ਖਾਲਸਾ ਪੰਥ ਨੂੰ ਇਸ ਪੁਰਬ ਦੀ ਬਹੁਤ ਬਹੁਤ ਮੁਬਾਰਕ ਹੋਵੇ। And I really thank Honorable Member of the Assembly, Terry Mays, for standing with the Sikhs at this moment. And she stood to her word. When we were here last time discussing this, she promised that she will do it. And this is what we discussed, and this is the first step. And she also promised that she will, with the help of other members, she will take it to the assembly. So we really hope that that day will also come. And from the Sikh Sangat of this Gurdwara Sahib and throughout the world, we are thanking Honorable Member for this achievement, the thing she has done. We really appreciate that.
ਉਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਡਾਕਟਰ ਚੀਮਾ ਨੇ ਬੜੀਆਂ ਭਾਵਪੂਰਤ ਗੱਲਾਂ ਕਹੀਆਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹ ਇੱਕ ਬੜੇ ਲੰਬੇ ਸਮੇਂ ਤੋਂ ਪੰਥ ਦੇ ਨਾਲ, ਮੇਰਾ ਖਿਆਲ ਇਹਨਾਂ ਦੀ 20-21 ਸਾਲ ਦੀ ਉਮਰ ਹੋਏਗੀ ਜਦੋਂ ਤੋਂ ਸਾਡੇ ਨਾਲ ਕੰਮ ਕਰ ਰਹੇ ਨੇ। ਇਹਨਾਂ ਦਾ ਪਰਿਵਾਰ ਇਹ ਉਹਨਾਂ ਮੁਸਲਿਮ ਪਰਿਵਾਰਾਂ 'ਚੋਂ ਨੇ ਜਿਹੜੇ ਹਮੇਸ਼ਾ ਪੰਥ ਦੇ ਨਾਲ ਅਤੇ ਮਨੁੱਖੀ ਅਧਿਕਾਰਾਂ ਦੇ ਨਾਲ ਖੜੇ ਹੋਏ ਨੇ। ਪਾਕਿਸਤਾਨ 'ਚ ਅਜਿਹੇ ਹੋਰ ਵੀ ਪਰਿਵਾਰ ਹਨ ਜਿਨ੍ਹਾਂ ਨੇ ਹਮੇਸ਼ਾ ਪੰਥ ਦਾ ਹਰ ਮੁਸੀਬਤ ਵੇਲੇ ਸਾਥ ਦਿੱਤਾ, ਔਰ ਉਹਨਾਂ ਨੇ ਸਿਆਸੀ ਤੌਰ ਫਿਜ਼ੀਕਲ ਤੌਰ 'ਤੇ ਸਾਥ ਦਿੱਤਾ, ਪਰ ਇਹਨਾਂ ਨੇ ਆਪਣੀ ਪੋਜੀਸ਼ਨ ਯੂਜ਼ ਕਰਕੇ ਇੱਕ ਬੜੇ ਵੱਡੇ ਹਿਸਟੋਰੀਅਨ ਨੇ, ਰਿਸਰਚ ਸਕਾਲਰ ਨੇ, ਅਤੇ ਮੈਂ ਅਕਸਰ ਹੈਰਾਨ ਹੁੰਦਾ ਕਿ ਬਹੁਤ ਵਾਰੀ ਸਾਡੇ ਸਿੱਖ ਸਕਾਲਰ ਵੀ ਟਪਲਾ ਖਾ ਜਾਂਦੇ ਨੇ ਜਿਹੜੀਆਂ ਕਿ ਗੱਲਾਂ ਇਹਨਾਂ ਦੀਆਂ ਟਿਪਸ 'ਤੇ ਨੇ। ਸੋ ਮੈਂ ਬਹੁਤਾ ਟਾਈਮ ਨਾ ਲੈਂਦਾ ਹੋਇਆ ਇੱਕ ਵਾਰੀ ਇੱਥੋਂ ਦੀ ਸੰਗਤ ਦਾ, ਖਾਸ ਤੌਰ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਕੱਤਰ ਸਾਹਿਬ ਜਿਹੜੇ ਕਿ ਸਾਡੇ ਕੌਕਸ ਦੇ ਵੀ ਇੱਕ ਮਹੱਤਵਪੂਰਨ ਮੈਂਬਰ ਨੇ ਇਸ ਏਰੀਏ ਤੋਂ, ਕੌਕਸ ਕਮੇਟੀ ਦੇ, ਉਹਨਾਂ ਦੇ ਬੇਟੇ ਗੁਰਵਿੰਦਰ ਸਿੰਘ ਅਤੇ ਸਮੁੱਚੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਾਨੂੰ ਹਮੇਸ਼ਾ ਹੀ ਇਹਨਾਂ ਪ੍ਰੋਗਰਾਮਾਂ 'ਤੇ ਸੱਦਦੇ ਨੇ, ਨਵਾਜਦੇ ਨੇ। ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਜ਼ਿਆਦਾ ਸਮਾਂ ਨਹੀਂ, ਮੇਰੀ ਫਿਰ ਹੱਥ ਜੋੜ ਕੇ ਬੇਨਤੀ ਆ ਸੰਗਤਾਂ ਨੂੰ ਇਸ ਤਰ੍ਹਾਂ ਸਜੇ ਰਹਿਣ ਲਈ। ਤੇ ਹੁਣ ਆਈ ਵਿਲ ਰਿਕੁਐਸਟ ਮਿਸਟਰ ਕੈਰਲ ਰੀਮੋ, ਹੂ ਇਜ਼ ਦਾ ਚੀਫ ਆਫ ਸਟਾਫ, ਜੈਸਮੀਨ ਕ੍ਰੋਕਟ। ਪਲੀਜ਼ ਕੈਰਲ ਰੀਮੋ, he will address you. Mr. Carol Remo, I request you to address the Sangha, say a few words to the Sangha. सत श्री अकाल। मुझे पंजाबी नहीं आता, मेरा हिंदी बहुत ख़राब है, तो आपकी इजाज़त के साथ मैं इंग्लिश में बात करता हूँ आज। My name is Carol Ramal. I'm the Chief of Staff for Representative Jasmine Crockett. And she sends her apologies. She's not able to be here herself today. She's in Washington getting her orientation done so she can get started and represent our community here and the interests of the Sikh community globally as well. We both want to thank you for your support, fundraising, activating the community, and the community service you do every day here in North Texas and across the globe. We understand the importance of understanding history, acknowledging the genocide, many things that Gurvinder said. I really resonated with those statements, and I know Representative Crockett supports that idea too. She's a civil rights attorney, and we understand that a threat to justice in Punjab is a threat to justice in Texas. And she's a black woman, so the history of genocide is something that is familiar to her and her ancestors as well. It is something that I believe the black community and the Sikh community have a commonality, and I like to see us all come together and work together, because it will take the various communities, the black community, the Sikh community, Representative Meza, and the Hispanic community, all of us coming together and standing up for truth, acknowledging what has happened in the past, and building towards a future where we don't make those mistakes again. Representative Meza serves on the Public Education Committee in the Texas House. And just this last session, her, Representative Crockett, a number of members were fighting so that we can keep teaching our history in schools, so that we can talk about genocide. And as my friend said, the first thing you do when a genocide happens is you must acknowledge it, and you must name it and say that is a genocide. Innocent people died, and we must say who was responsible for that. Those people must be held accountable.
the things that you guys are fighting for and the things that Representative Crockett, all of us want to see, many of those things are the same. And I hope that we will continue working together to improve our community here and fight for human rights and civil rights across the globe. We have come a long way, but that doesn't mean we can stop here. That doesn't mean we can slow down or let up in this fight. We must keep on going and go all the way through the finish line. Today we have, Kamala Harris is our vice president. She's the daughter of an Indian immigrant. Shamala Devi is her mother. But I hope that we keep building and keep on building so that we see not just one person that we can name, but that there are so many of us representing ourselves in government that it becomes so normal. So I appreciate you guys for inviting us here, for having us here, all the support you've given Representative Crockett, and thank you for the hospitality you have shown us here today, too. The Gulab Jamun was beautiful. I really enjoyed it. Thank you so much, and we look forward to working together. Thank you, Carol. Now I request Mr. Terry Major, who always did wonderful job for us, speak few words, please. Please know that while I'm here in person, as her Chief of Staff said, Jasmine Crockett is here in spirit and joins with me in this resolution, although she was not able to be here in person. We don't teach our history even in Texas. It's not very well known outside of the Mexican-American community that the Texas Rangers were allowed to kill indiscriminately Mexican-Americans and without any punishment and with state sanctions. So as our Chief of Staff, Carol Rumal, said, our community, Mexican-American community, the black community, other communities understand this issue, and we stand against oppression, whether it's in Texas, anywhere in the United States, anywhere in the world. And that's why Representative Crockett and I stand with you on this issue. Whereas November 2022 marks the 38th anniversary of the start of the Sikh genocide in India, and whereas the Sikh community, which originated from Punjab, India, and began immigrating into the United States over 100 years ago, has played an important role in developing the United States and the state of Texas. Whereas November 1984 marked systematic attacks against Sikhs in India, which resulted in the murder of more than 30,000 people over the course of a 3-day period. Sikh communities were terrorized, businesses and properties were destroyed at the hands of vigilante groups who had the encouragement of the police, government ministers, and members of parliament. Under the code name Operation Woodrose, the government of India went on to target Amritdari Sikhs across the country's Punjab region. And for 10 years, the violence continued as the Indian Army rounded up Sikh men and youth who were later put to death. And whereas the UN Convention on Genocide clearly states that genocide is any of the following acts committed with the intent to destroy in whole or in part a national, ethnic, racial, or religious group, killing members of the group, causing serious bodily injury or mental harm to members of the group, deliberately inflicting on the group conditions of life calculated to bring about its physical destruction in whole or in part. So that's the definition of genocide, and so we declare this to have been genocide. Whereas the genocidal violence occurred against Sikhs in a systemic and orchestrated manner in November of 1984 in the Capital Territory of Delhi, in the states of, may not pronounce these all correctly, but I worked on it. In the state of Jharkhand, Madhya Pradesh, Haryana, Uttarakhand, Bihar, Uttar Pradesh, West Bengal, Himachal Pradesh, Rajasthan, Orissa, Jammu and Kashmir, Chhattisgarh, Tripura, Tamil Nadu,
Gujarat, Andhra Pradesh, Kerala, and Maharashtra. And whereas mass graves holding the remains of those killed in the violence have been found in a number of communities, including the villages of Honchalar and Pataudi in Haryana, where burial sites were discovered in 2011. Moreover, the Tilak Vihar neighborhood in New Delhi is known as the Widow Colony. Still houses thousands of Sikh women who were forced to endure rape and to witness the torture and murder of their husbands, fathers, and sons. Whereas the targeted violence against Sikhs in India has been recognized as genocide by the legislative bodies in New Jersey, Pennsylvania, Connecticut, and Ontario, and whereas the American Sikh Caucus Committee, International Human Rights Organization Voices for Freedom, and the UN Human Rights Defender Dr. Iqtidar Karamat Chima have organized various congressional hearings and briefings in collaboration with UN Office of Special Advisor for Prevention of Genocide, and raised public awareness at multiple international forums in regards to the Sikh genocide. Whereas the Sikh community in the United States continues to mourn these atrocities, and that's the reason why I'm wearing black today. Black for me symbolizes being in mourning, so I'm in mourning with you. This somber anniversary provides a fitting opportunity to remember the victims and to reaffirm our commitment to preventing similar tragedies in the years ahead. Now, therefore, be it resolved that the 38th anniversary of the Sikh genocide be commemorated in Texas, signed by Representative Terry Mesa, State Representative, presented from the House of Representatives of the state of Texas, and also on behalf, as I said, of State Representative Jasmine Crockett. I want to add, that's the resolution. I want to add on another note that it's one thing for me to stand here in front of you in your Gurdwara and say these words. I want you to know that as soon as this afternoon, when I leave here, I'll be going to the Muslim Democratic Caucus meeting, and I'll carry the word about this resolution when I'm there speaking before the Muslim Democratic Caucus. A week from today, I'll be attending an event to talk about the Kashmir issue and the atrocities that are going on in Kashmir, and they're seeking self-determination. And I will carry the word about the Sikh genocide when I'm there next Sunday. So I don't just stand before you to talk about what happened to the Sikhs. That's an easy thing to do, right? But to carry the word out from here into other communities and let them know and make sure that the word is spread about what happened in 1984 to the Sikhs and what continues to happen in India. There are other atrocities that happen in India. And so sometimes I've been known to say that it seems to me that it's safer to be a cow in India than it is to be Muslim or Sikh. So know that I stand with you, and I will continue working toward your causes in the state of Texas. Thank you. Thank you. Yeah, ਮੈਂ ਬੇਨਤੀ ਕਰੂ ਚੀਮਾ ਸਾਹਿਬ, ਡਾਕਟਰ ਸਾਹਿਬ ਤੇ ਕਮੇਟੀ ਮੈਂਬਰਾਂ ਨੂੰ ਇੱਥੇ ਆਉਣ ਲਈ, ਤੇ ਆਪਾਂ ਇਹਨਾਂ ਨੂੰ ਸਰੋਪੇ ਵੀ ਦੇਣੇ ਆ। ਚੀਮਾ ਸਾਹਿਬ ਤੁਸੀਂ ਇੱਧਰ ਆ ਜਾਓ। ਅੱਛਾ, ਸਰੋਪੇ ਦਿਓ। ਸਰੋਪੇ ਦਿੱਤੇ ਜਾਣੇ, ਰੁਕ ਦੇ
ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੋ ਨਿਹਾਲ ਸਤਿ ਸ਼੍ਰੀ ਅਕਾਲ ਥੈਂਕ ਯੂ ਵੈਰੀ ਮਚ ਅਗੇਨ। ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਟੈਕਸਸ ਦੇ ਵਿੱਚ ਅੱਜ ਅਸੀਂ ਹਿੰਦੁਸਤਾਨ ਦਾ ਜੋ ਜ਼ੁਲਮ ਜੋ ਸਾਡੇ ਤੇ ਜੈਨੋਸਾਈਡ ਹੋਇਆ ਇਹਦਾ ਪ੍ਰੋਕਲੇਮੇਸ਼ਨ ਕਰਕੇ ਇੱਕ ਹਿਸਟਰੀ ਕਾਇਮ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਇਹ ਪਾਸ ਹੋਏਗਾ। ਅਸੀਂ ਫਿਰ ਤੋਂ ਬਹੁਤ ਬਹੁਤ ਧੰਨਵਾਦੀ ਹਾਂ। ਇਹਦੇ ਵਿੱਚ ਬਹੁਤ ਵੱਡਾ ਸਾਥ ਆ ਸਾਡਾ ਡਾਕਟਰ ਪ੍ਰਿਤਪਾਲ ਸਿੰਘ ਹੋਣਾ ਦਾ, ਡਾਕਟਰ ਚੀਮੇ ਦਾ ਤੇ ਹੋਰ ਇੱਥੇ ਸੰਗਤ ਦੇ ਬਹੁਤ ਸਾਰੇ ਮੈਂਬਰਾਂ ਦਾ ਜਿਨ੍ਹਾਂ ਨੇ ਫੰਡ ਰੇਜ਼ ਕਰਨ ਦੇ ਵਿੱਚ ਹਮੇਸ਼ਾ ਹੀ ਸਾਡਾ ਸਾਥ ਦਿੱਤਾ। ਤੇ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਤੇ ਹੁਣ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਹੋਏਗੀ। ਫਿਰ ਤੋਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ। ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਾਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ। ਸਦਾ ਸਤ ਸਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸੱਚਾ ਨਾਮ ਮੇਰਾ ਆਧਾਰ। ਸੱਚ ਨਾਮ ਆਧਾਰ ਮੇਰਾ ਦਿਨ ਭੁੱਖਾਂ ਸਭ ਗਵਾਈਆਂ। ਪ੍ਰਸਾਦ ਸੁਖਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਹੋ ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਰੋ ਪਿਆਰੋ। ਸੱਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸਪਾਗੇ। ਘਰ ਸਪਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ। ਪੰਜ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ। ਕਰਮ ਪਾਇਆ ਤੁ ਦਿਨ ਕੋ ਸੇ ਨਾਮ ਹਰ ਕੇ ਲਾਗੇ। ਕਹਿ ਨਾਨਕ ਤੈਸ ਹੋਵਾ ਤਿਤ ਕਰੇ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਸਾਰਨ ਭਏ ਸਰਸੇ ਬੂਰੇ ਗੁਰ ਤੇ ਜਾਣੀ। ਸੁਣਤੇ ਪੁਨਿਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ। ਪਵਨ ਗੁਰੂ ਬਾਣੀ ਪਿਤਾ ਮਾਤਾ ਤਖਤ ਮਹਤ। ਤੀਸਰਾ ਤੋਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੇ ਨਾਮ ਤੇ ਆਇਆ ਗਏ ਮੁਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੇ ਨਾਮ ਤੇ ਆਇਆ ਗਏ ਮੁਸ਼ਕਤ ਕਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ। ਕੋਈ ਨਾ ਜਾਣ
ਤੇ ਊਚਾ ਭਗਵੰਤ ਸਗਲ ਸਮਗਰੀ ਤੁਮਰੈ ਤੁਮਰੀ ਗਤ ਮਿਤ ਤੁਮ ਹੀ ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌਨ ਦਾ ਆਵੈ ਧਾਏ, ਸਭ ਥਾਈ ਹੋਈ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਈ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਸੁਣ ਕੇ ਅੰਡਿਸ਼ ਕੀਤਾ। ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ, ਤਨਾਰਿਆਂ ਨਾਲ ਚਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਦਕੇਸਾਂ ਸਵਾਸਾਂ ਸੰਗ ਨਿਭਾਹੀ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ। ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੱਦਾ ਰਾਖੈ। ਅਕਾਲ ਪੁਰਖ ਆਪ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਜੀ ਨੂੰ ਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦਿਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਹਜੂਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਸੇਵਕ ਪਰਿਵਾਰ ਮਾਤਾ ਜੋਗਿੰਦਰ ਕੌਰ ਸੂਚ, ਸਰਦਾਰ ਗੁਰਮੇਲ ਸਿੰਘ ਸੂਚ ਸਮੂਹ ਪਰਿਵਾਰ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੀ ਸੇਵਾ ਹੋਈ। ਉਪਰੰਤ ਪਾਵਨ ਦੀਵਾਨ ਸਜੇ ਸਜੇ ਦੀਵਾਨਾਂ ਅੰਦਰ ਆਸਾ ਕੀ ਵਾਰ। ਸ਼ਬਦ ਕੀਰਤਨ ਗੁਰਬਾਣੀ ਵਿਚਾਰ, 6 ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਹੋਏ। ਆਪ ਜੀ ਦੀ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹਜ਼ੂਰੀ ਵਿੱਚ ਵਿਚਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਹਨ। ਅਣਜਾਣ ਜੇ ਬੱਚੇ ਜਾਣ ਕੇ ਮਾਫ ਕਰਨ। ਅਗਾਂ ਤੋਂ ਸਮਤ ਬਖਸ਼ਣੀ ਸੱਚੇ ਪਾਤਸ਼ਾਹ ਜੀਓ। ਪੜ੍ਹੀ ਸੁਣੀ ਬਾਣੀ ਦਾ ਭਾਵ ਸਾਧ ਸੰਗਤ ਤੇ ਹਿਰਦਿਆਂ ਤੇ ਵਸਾਉਣ ਦੀ ਕਿਰਪਾਲਤਾ ਕਰਨੀ। ਸਤਿਗੁਰੂ ਜੀਓ ਰਹਿਮਤ ਕਰਨੀ। ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਆਪਣੇ ਦਰੋਂ ਘਰੋਂ ਨਾਮਦਾਨ, ਗੁਰ ਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਅੱਜ ਦੇ ਲੰਗਰਾਂ ਦੀਆਂ ਸੇਵਾਵਾਂ ਸੇਵਕ ਪਰਿਵਾਰ, ਸੂਚ ਪਰਿਵਾਰ, ਸੰਧੂ ਪਰਿਵਾਰ, ਪੰਨੂ ਪਰਿਵਾਰ, ਅਟਪਾਲ ਪਰਿਵਾਰ, ਧੁੱਗਾ ਪਰਿਵਾਰ ਸਮੂਹ ਪਰਿਵਾਰਾਂ ਵੱਲੋਂ ਲੰਗਰ ਦੀਆਂ ਸੇਵਾਵਾਂ ਹੋ ਰਹੀਆਂ ਨੇ। ਰਹਿਮਤ ਕਰਨੀ। ਸਮੂਹ ਪਰਿਵਾਰਾਂ ਦੀਆਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ। ਘਰਾਂ ਵਿੱਚ ਸੁੱਖ ਸ਼ਾਂਤੀ, ਕਾਰੋਬਾਰਾਂ ਤਰੱਕੀਆਂ ਬਖਸ਼ਿਸ਼ ਕਰਨੀਆਂ।
ਬੱਚਿਆਂ ਨੂੰ ਵਿਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰੀ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੇਵਕ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਹਨ। ਕਸ਼ਮੀਰ ਸਿੰਘ ਪਰਿਵਾਰ ਵੱਲੋਂ ਸਵਰਨ ਸਿੰਘ ਮੰਡ, ਸੁਖਵਿੰਦਰ ਸਿੰਘ ਖੱਟੜਾ, ਅਮਰਜੀਤਪਾਲ ਸਿੰਘ ਗਿੱਲ, ਕਰਮਜੀਤ ਸਿੰਘ, ਰਵੀ ਭਸੀਨ, ਚਰਨਜੀਤ ਸਿੰਘ ਗਿੱਲ, ਕਮਲਜੀਤ ਸਿੰਘ ਚੱਡਾ, ਰਹਿਮਤ ਕਰਨੀ। ਸਭਨਾਂ ਦੀਆਂ ਅਰਦਾਸਾਂ ਬੇਨਤੀਆਂ, ਸ਼ੁਭ ਮਨੋਕਾਮਨਾਵਾਂ ਗੁਰਮਤ ਅਨੁਸਾਰ ਸੰਪੂਰਨ ਕਰਨੀਆਂ। ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਪ੍ਰਿਆਤ ਰੱਖਣਾ। ਘਰਾਂ ਵਿੱਚ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਹਜ਼ੂਰੀ ਅੰਦਰ ਪਾਵਨ ਕੜਾ ਪ੍ਰਸ਼ਾਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਏ, ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਛਕੇ ਸਤਨਾਮ ਸ਼੍ਰੀ ਵਾਹਿਗੁਰੂ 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 ਜਪੇ। ਰਹਿਮਤ ਕਰਨੀ ਖਾਲਸੇ ਨੂੰ ਆਪਣਾ ਰਾਜ ਭਾਗ ਬਖਸ਼ਣਾ ਜੀਓ। ਕਰੋ ਕਿਰਪਾ ਪਵਿੱਤਰ ਹੁਕਮਨਾਮੇ ਬਖਸ਼ ਕੇ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਸਹੀ ਪਿਆਰਿਆਂ ਦੇ ਮੇਲ ਕਰਾਉਣੇ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲਵੋ ਚਾਹੈ। ਰਾਜ ਕਰੇਗਾ ਖਾਲਸਾ ਖਾਰ ਹੋਏ ਸਭ ਮਿਲੈਂਗੇ, ਖਾਰ ਹੋਏ ਸਭ ਮਿਲੈਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਵਣਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸੋ ਕਹੋ ਟਲ ਗੁਰ ਸੇਵੀਐ ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ ਧਨਾਸਰੀ ਮਹਲਾ ਪਹਿਲਾ ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਉ ਡਰਤ ਹੈ ਆਪਣਾ ਕੈਸੋਂ ਕਰੀ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿਉ ਡਰਤ ਹੈ ਆਪਣਾ ਕੈਸੋਂ ਕਰੀ ਪੁਕਾਰ। ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਰਹਾਉ। ਆਨੰਦਨ ਸਾਹਿਬ ਸੇਵੀਐ ਅੰਤ ਛੜਾਏ ਸੋਏ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਦਇਆਲ ਤੇਰਾ ਨਾਮ ਤਰਾਂ ਸਦ ਕੁਰਬਾਨੈ ਜਾਉ ਰਹਾਉ। ਸਰਬੰ ਸਾਚਾ ਏਕ ਹੈ ਦੂਜਾ ਨਾਹੀ ਕੋਇ। ਤਾ ਕੀ ਸੇਵਾ ਸੋ ਕਰੇ
जाको नदर करे तुद बाज प्यारे केव रहा सा वड्याई दे है जित नाम तेरे लाग रहा दूजा नहीं कोय जिस आगे प्यारे जाए कहाँ रहा सेवी साहिब अपना अवर न जांचो कोए नानक का दास है बिंद बिंद चुख चुख होए साहिब तेरे नाम विटो बिंद बिंद चुख चुख होए साहिब तेरे नाम विटो बिंद बिंद चुख चुख होए रहा। वाहिगुरु जी का खालसा वाहिगुरु जी की फतेह। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਦੇ ਸੁੱਖ ਹਾਸਲ ਕੀਤੇ ਜਾਣਗੇ, ਕਿਉਂਕਿ ਇਸ ਤੋਂ ਬਾਅਦ ਜੋ ਆਪਣਾ 6 ਹਫ਼ਤੇ ਤੋਂ ਜ਼ਿਆਦਾ ਦਸਤਾਰਾਂ ਦਾ, ਦਮਾਲਾ ਸਾਹਿਬ ਦਾ, ਬੱਚਿਆਂ ਦੇ ਜੂੜੇ ਕਿਸ ਤਰ੍ਹਾਂ ਕਰਨੇ ਆ, ਜੋ ਲਗਾਤਾਰ ਕੈਂਪ ਚੱਲ ਰਿਹਾ ਸੀ, ਉਸ ਦੇ ਮੁਕਾਬਲੇ ਹੋਣੇ ਨੇ, ਦਸਤਾਰ ਮੁਕਾਬਲੇ ਅੱਜ ਹੁਣ ਭਾਈ ਸਾਹਿਬ ਸੁੱਖ ਹਾਸਲ ਕਰਨਗੇ। ਅਤੇ ਆਪਣਾ ਜੋ ਗੱਤਕਾ ਕੈਂਪ ਹੈ ਇਹ 17 ਨਵੰਬਰ ਤੋਂ ਸ਼ੁਰੂ ਹੋ ਰਿਹਾ। ਥਰਸਡੇ ਨੂੰ ਈਵਨਿੰਗ 3 to 8 PM, ਨਵੰਬਰ 18 ਨੂੰ ਫਰਾਈਡੇ ਮਾਰਨਿੰਗ 9 to 12, ਅਤੇ 2 ਤਰੀਕ ਸ਼ਾਮ ਨੂੰ 3 ਤੋਂ 8, ਨਵੰਬਰ 19 ਈਵਨਿੰਗ 9 to 5, ਅਤੇ ਨਵੰਬਰ 20 ਸੰਡੇ ਮਾਰਨਿੰਗ 9 to 1। ਇਹ ਗੁਰਦੁਆਰਾ ਸਾਹਿਬ ਵਿਖੇ ਗੱਤਕੇ ਦਾ ਕੈਂਪ ਹੋਏਗਾ। ਜਿਨ੍ਹਾਂ ਨੇ ਆਪਣੇ ਬੱਚੇ ਇਨਰੋਲ ਨਹੀਂ ਕਰਾਏ, ਸਾਡੀ ਬੇਨਤੀ ਹੈ 8+ years ਉਹ ਆਪਣੇ ਬੱਚੇ ਬੱਚੀਆਂ, ਇਹ ਆਪਣਾ ਜੋ ਵਿਰਸਾ, ਜੇ ਆਪਾਂ, ਮੈਂ ਹਮੇਸ਼ਾ ਕਿਹਾ ਕਿ ਜੇ ਆਪਾਂ ਬੱਚਿਆਂ ਨੂੰ ਅਸਲੀ ਵਿਰਸੇ ਨਾਲ ਜੋੜਾਂਗੇ ਤਾਂ ਹੀ ਪਰਿਵਾਰ ਨਾਲ ਜੁੜੇ ਰਹਿ ਸਕਣਗੇ। ਅਤੇ ਗੱਤਕੇ ਦਾ ਕੈਂਪ ਹੈ, ਜੋ ਵੀ 8 ਸਾਲ ਤੋਂ ਵੱਡੇ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਹੀ ਬੇਨਤੀ ਆ ਇਹਦੇ ਵਿੱਚ ਸ਼ਾਮਲ ਹੋਣ ਲਈ। ਅਤੇ ਵਧੇਰੇ ਜਾਣਕਾਰੀ ਲਈ ਤੁਸੀਂ ਮਨਜੀਤ ਕੌਰ ਬਲ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਹੁਣ ਮਹਾਰਾਜ ਸੁੱਖ ਹਾਸਲ ਕੀਤੇ ਜਾਣਗੇ। ਉਸ ਤੋਂ ਬਾਅਦ ਸੰਗਤਾਂ ਨੂੰ ਬੇਨਤੀ ਹੈ ਲੰਗਰ ਛਕ ਕੇ ਜਾਣ ਲਈ, ਅਤੇ ਜੋ ਦਸਤਾਰ ਮੁਕਾਬਲੇ ਹੋਣੇ ਨੇ ਉਹਨਾਂ ਵਿੱਚ ਵੀ ਆਪਦੀ ਹਾਜ਼ਰੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਨ ਨਰ ਨਾਮ ਤੇ ਹਰ ਕਹਾ ਦਰ ਜਿਤੋ ਤੇਰਾ ਖੜਕ ਕੇ ਤੁਮੈ ਸ਼ਨ ਤਿਹਾਰੀ ਆਪਾ ਦਿਲਿਓ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੇ ਤੁਮੈ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੁ ਵਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ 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 ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ